जस्टिव देख रहे हो तुसी, मैं के पी सिंह टू द पॉइंट टू तड़ा सब का स्वागत करता। किसान संसद चल रही है तो देश की संसद में रौला पै रहा, हंगामा हो रहा, पर इस विचाले उत्थे बहुत सारे बिल है जिहड़े वो रखे जा रहे हैं, पास किए जा रहे हैं। किसान संसद दे विच चर्चा हो रही है खेती कानूनों पर, इत्थों तक कि खेती मंत्री का अस्तीफा भी हो चुकिया, उत्थे जिहड़े खेती माहर आ वह भी हिस्सा लै रहे, तो हुण मैंबर पार्लीमेंट भी उत्थे पहुँचने शुरू हो चुके हैं, पर मैंबर पार्लीमेंट नूं मंच नहीं दिता जा रहा, सामने बिठाया जा रहा, वो गैलरी च बैठ के सुनते पे है। पर इस दे विचाले एक किसान ने जो मैंबर पार्लीमेंट अंदर जाते पे सके उन्होंने वार बार कहा कि साड़ी गल तुसी करते पे कि नहीं करते पे, जे नहीं करते पे तो करो। आमो सामने जो सड़क पर यह गल हो रही है तो संसद में कि गल हो रही है, तो किसान संसद में आके इन एम पीस ने की किया ते की कीता, ये सारे सवाल होने लाजमी है। किसान संसद के विरोधी किन्ने एक सुर हुए है, सवाल यह भी है, तो वड्डा सवाल यही होगा कि निशाने ते केड़ी सरकार है, केंद्र सरकार जां अपनी सरकार जिहड़ी इन्होंने बनाउणी है। किसानां दे बाने किते इन्हां दे ये निशाने तो नहीं, तो यही सवाल पुछांगे, निशाने ते केड़ी सरकार। पहला बयान सुन लिए मैंबर पार्लीमेंट की कह रहे हैं, खेतीबाड़ी मंत्री ने की कहा। किसान की समस्या है और जो ये काले कानून है उनको हटाने के लिए अपना पूरा यहाँ सपोर्ट दिया। पार्लियामेंट में आप जानते हैं क्या हो रहा है, पार्लियामेंट में हम पेगासस की बात करना चाहते हैं, वहाँ पे वो पेगासस की बात नहीं होने दे रहे हैं। नरेंद्र मोदी जी हर हिंदुस्तानी के फोन के अंदर घुस गए हैं और यहाँ पे हम किसानों को, हिंदुस्तान के सब किसानों को अपना पूरा का पूरा समर्थन देने आए। तो भारत सरकार दोनों सदनों में कृषि पर चर्चा करने के लिए तैयार है, तो प्रतिपक्ष चर्चा क्यों नहीं कर रहा है? अगर चिंता है तो प्रतिपक्ष के जो सांसद हैं उनके लिए चर्चा करने के लिए, विषय उठाने के लिए लोकतंत्र में सबसे सशक्त माध्यम संसद है, तो संसद में बात नहीं करना और जाकर इस प्रकार के कार्यक्रम करना, ये सिर्फ इतना ही प्रदर्शित करता है कि मीडिया में उनको किसी न किसी बहाने जगह चाहिए। किसान के मुद्दे नु हल करने वास्ते क्यों असी एक नहीं हो सकते? किते ना किते कांग्रेस नु, देश के किसानों नु ते पंजाब के किसानों नु जवाब देना चाहिए है कि हर रोज उन्हां दे लीडर केवल जासूसी की चर्चा की मांग क्यों कर रहे हैं? हाउस के अंदर नारे सिर्फ जासूसी के क्यों लग रहे हैं? किसान के चर्चा की मांग क्यों नहीं ये वड्डी पार्टी कर रही है, जिहड़ी सब तो वड्डी पार्टी सदन के अंदर, सब तो वध गिनती दे एम पीज पंजाब तो इस कांग्रेस पार्टी तो आते हैं, किसान के चर्चे तो क्यों भज रहे हैं? सरकार के नाल रल मिल के क्यों किसान की आवाज़? सवाल यह पूछा जाऊगा कि देश दीयां विरोधी धिरां दी किसानों हमायत नाल किस नूं की हासिल है, किसानों नूं की हासिल है, इन्हां एमपीस नूं की हासिल होया, सवाल यही होगा। तो इस सवाल पर बहस होगी, पैनल जिहड़ा साडे नाल है उन्हां दा तारुफ करवाउणा, उस तों बाद डिबेट शुरू करदे। डॉक्टर पहला गर्ग एक्टिव इसे तौर पर विचरदे, अक्सर ये किसान अंदोलन में जा के बोलते भी आए हैं, तो किसानां जिहड़ियां मंगां हैगियां उस बाबत केंद्र सरकार की सोचदी पई, इहनूं समझण की कोशिश करांगे कि इन्हां एमपीस दे इकट्ठे होण दे नाल कि केंद्र सरकार का रुख बदलेगा। डॉक्टर गर्ग बहुत स्वागत है सर तुहाडा। अशोक सरीन भारतीय जनता पार्टी स्पोक्सपर्सन है, राणा बलजीत सिंह चहल कांग्रेस स्पोक्सपर्सन है, अरजीत सिंह कलेर श्रोमणी अकाली दल स्पोक्सपर्सन है, सारे मेहमानों का बहुत स्वागत करते हैं। सरीन साहब, बीजेपी का केंद्र सरकार का कोई रुख बदलिया किसानों प्रति या नहीं? अशोक सरीन जी, मेरी आवाज़ आ रही थोड़े तक? मैं लगता तुसी म्यूट किया हो, अपने आप अनम्यूट कर लो। आ रही है जी, आ रही है। हाँ, किसानों की आवाज़ भी थोड़े तक मेरा ख्याल नहीं पहुँचती पेगी, मेरी आवाज़ पहुँचनी शुरू होगी। तो सरीन साहब, मेरा सवाल यही है कि बीजेपी का केंद्र सरकार का कोई रुख बदलिया या नहीं? मैं सब तो पहला माध्यम से सवाल
थोड़ा जा ਤੁਸੀਂ ਹੋਰ ਤਰੀਕੇ ਨਾਲ ਪੇਸ਼ ਕਰ ਰਹੇ ਹੋ। ਸਰਕਾਰ ਦਾ ਰੁਖ ਪਹਿਲੇ ਦਿਨ ਤੋਂ ਸਪਸ਼ਟ ਹੈ, ਸਰਕਾਰ ਕਿਸਾਨਾਂ ਲਈ ਸੀ, ਕਿਸਾਨਾਂ ਲਈ ਹੈ, ਕਿਸਾਨਾਂ ਲਈ ਕੰਮ ਕਰ ਰਹੀ ਹੈ। ਔਰ ਤੁਸੀਂ ਸਭ ਜਾਣਦੇ ਹੀ ਹੋ ਇਸ ਵਾਰ 405 ਮੈਟ੍ਰਿਕ ਟਨ ਕਣਕ ਦੀ ਖਰੀਦ ਹੋਈ ਤੇ ਸਭ ਤੋਂ ਜ਼ਿਆਦਾ ਪੰਜਾਬ ਚੋਂ 132 ਲੱਖ ਮੈਟ੍ਰਿਕ ਟਨ ਲਿੱਤਾ। MSP ਤੇ ਖਰੀਦੀ ਗਈ, ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਏ ਗਏ, ਕਿਸੇ ਤਰ੍ਹਾਂ ਦੀ ਕਿਸੇ ਜਗ੍ਹਾ ਦੇ ਉੱਤੇ ਕੋਈ ਦਿੱਕਤ ਨਹੀਂ ਆਈ। ਔਰ ਇਹ ਪਾਰਟੀਆਂ ਜਿਹੜੀਆਂ ਵਰਗਲਾਣੀਆਂ ਚਾਹੁੰਦੀਆਂ ਹੈ ਉਹ ਸਿਰਫ ਆਪਣਾ ਰਾਜਨੀਤਿਕ ਸਵਾਰਥ ਸਿੱਧ ਕਰਨ ਦੇ ਲਈ ਵੱਖ ਵੱਖ ਤਰੀਕਿਆਂ ਨਾਲ ਕਿਸਾਨਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਲੱਗੀਆਂ। ਸਰੀਨ ਸਾਹਿਬ ਸਰ, ਕਿਸਾਨ ਤੁਹਾਨੂੰ ਜਵਾਕ ਲੱਗਦੇ ਆ ਜਾਂ ਬੇਵਕੂਫ ਲੱਗਦੇ ਆ ਕਿ ਕੋਈ ਵੀ ਰਾਜਨੀਤਿਕ ਧਿਰ ਆ ਕੇ ਉਹਨਾਂ ਨੂੰ ਵਰਗਲਾ ਲੂਗੀ? ਸਰੀਨ ਸਾਹਿਬ, ਸਾਨੂੰ ਕਿਸੇ ਵੀ ਰਾਜਨੀਤਿਕ ਧਿਰ ਦਾ ਪਤਾ ਨਹੀਂ, ਸਾਨੂੰ ਭਾਰਤੀ ਜਨਤਾ ਪਾਰਟੀ ਦਾ ਪਤਾ। ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ। ਅਸੀਂ ਕਿਸਾਨਾਂ ਦੀ ਆਮਦਨ ਨੂੰ ਵਧਾਉਣ ਦੇ ਲਈ ਨਹੀਂ। ਸਰੀਨ ਸਾਹਿਬ ਆਪੇ ਇੱਕ ਆਰਗੂਮੈਂਟ ਤੇ ਰਹੀਏ ਨਾ ਪਹਿਲਾਂ। ਸਰੀਨ ਸਾਹਿਬ, ਆਪਾਂ ਤਾਂ ਅੱਗਾ ਦੌੜ ਪਿੱਛਾ ਚੋੜ ਕਰੀ ਜਾਂਦੇ ਆ। ਤੁਸੀਂ ਇੱਕ ਵਾਰ ਸਰ ਸੁਣੋ ਨਾ, ਸਰੀਨ ਸਾਹਿਬ ਇੱਕ ਮਿੰਟ ਸੁਣਨ ਦਾ ਮਾਦਾ ਤਾਂ ਰੱਖੋ ਨਾ ਸਰ। ਤੁਸੀਂ ਸਵਾਲ ਖੜਾ ਕੀਤਾ ਨਾ, ਇਹ ਰਾਜਨੀਤਿਕ ਪਾਰਟੀਆਂ ਕਿਸਾਨਾਂ ਨੂੰ ਗੁੰਮਰਾਹ ਕਰਦੀਆਂ ਪਈਆਂ। ਤੁਸੀਂ ਇਹ ਸਵਾਲ ਖੜਾ ਕੀਤਾ, ਕਿਸਾਨ ਬੱਚੇ ਆ ਸਰ, ਉਹਨਾਂ ਨੂੰ ਪਤਾ ਕੁਛ ਨਹੀਂ ਕਿ ਕਿੱਧਰ ਜਾਣਾ ਹੈ, ਇਹ ਰਾਜਨੀਤਿਕ ਪਾਰਟੀਆਂ ਕਿਸਾਨਾਂ ਨੂੰ ਚਲਾਉਣਗੀਆਂ। ਦੇਖੋ, ਮੂਵਮੈਂਟ ਤਾਂ ਰਾਜਨੀਤਿਕ ਪਾਰਟੀਆਂ, ਅੱਜ ਦੇਖ ਲਓ ਲੋਕ ਸਭਾ ਦੇ MP ਕਾਂਗਰਸ ਪਾਰਟੀਆਂ ਦੇ ਹੀ ਗਏ ਆ। ਦਲੀਲ ਨਾ ਕਰੀਏ ਨਾ ਸਰ। ਸਰੀਨ ਸਾਹਿਬ, ਤੁਸੀਂ ਕਿਹਾ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਤੁਸੀਂ ਇਸ ਗੱਲ ਤੇ ਆਓ ਨਾ ਸਰ, ਕਿਹੜੀ ਧਿਰ ਗੁੰਮਰਾਹ ਕਰ ਰਹੀ ਹੈ ਕਿਸਾਨਾਂ ਨੂੰ? ਮੈਨੂੰ ਉਸ ਧਿਰ ਦਾ ਨਾਮ ਦੱਸੋ ਸਰ। ਦੇਖੋ, ਕਾਂਗਰਸ ਪਾਰਟੀ ਇਹ ਕਹਿ ਰਹੀ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਚਲੇ ਜਾਊਗੀਆਂ। ਦੱਸੋ ਕਿੱਥੇ ਜਾ ਰਹੀਆਂ ਜੀ? ਸਰ, ਕਿਸਾਨ ਕੀ ਕਹਿ ਰਿਹਾ, ਤੁਸੀਂ ਕਿਸਾਨ ਦੀ ਗੱਲ ਕਿਉਂ ਨਹੀਂ ਕਰਦੇ ਪਏ? ਕਾਂਗਰਸ ਪਾਰਟੀ ਤੋਂ ਅਸੀਂ ਕੀ ਲੈਣਾ ਸਰ? ਤੁਸੀਂ ਆਪਣੇ ਸਵਾਲ ਜੀ ਦੋ ਪਾਸੇ ਹੋ ਗਏ, ਜਾਂ ਮੇਰੇ ਕੋਲ ਰਾਜਨੀਤਿਕ ਪਾਰਟੀਆਂ ਦਾ ਜਵਾਬ ਲਓ ਜਾਂ ਕਿਸਾਨਾਂ ਦਾ ਜਵਾਬ ਲਓ। ਦੱਸੋ ਨਾ, ਕਿਸਾਨਾਂ ਨੂੰ ਸਰ ਕੌਣ ਗੁੰਮਰਾਹ ਕਰ ਸਕਦਾ ਹੈ? ਮੈਨੂੰ ਉਹ ਦੱਸੋ ਸਰ, ਕਿਸਾਨਾਂ ਨੂੰ ਕੌਣ ਗੁੰਮਰਾਹ ਕਰ ਰਿਹਾ ਹੈ? ਕਿਸਾਨਾਂ ਨੂੰ ਗੁੰਮਰਾਹ ਹੀ ਕੀਤਾ, ਉਹਨਾਂ ਵਿਚਾਰਿਆਂ ਨੂੰ ਪਹਿਲਾਂ ਮਿਸਲੀਡ ਕਰ ਦਿੱਤਾ। ਇਸੇ ਇਹਨਾਂ ਦੀਆਂ ਚੀਜ਼ਾਂ ਦਾ ਜਵਾਬ ਦੇ ਰਿਹਾ ਨਾ। ਇਹ ਕਹਿੰਦੇ ਸੀ MSP ਚਲੇ ਜਾਏਗੀ, ਕਿਆ ਚਲੇ ਗਈ? ਚਲੋ, ਜਿਹੜਾ ਤੁਸੀਂ ਕਿਸਾਨਾਂ ਨੂੰ ਵਿਚਾਰੇ ਸ਼ਬਦ ਕਹਿ ਰਹੇ ਨਾ, ਮੈਨੂੰ ਇਸ ਤੋਂ ਇਤਰਾਜ਼ ਆ। ਰਾਣਾ ਬਲਜੀਤ ਸਿੰਘ ਚਹਿਲ, ਮੈਨੂੰ ਇਸ ਤੇ ਇਤਰਾਜ਼ ਆ ਸਰ, ਕਿਸਾਨ ਵਿਚਾਰਾ ਨਹੀਂ ਹੈਗਾ ਸਰ। ਕਿਸਾਨ ਵਿਚਾਰਾ ਨਹੀਂ ਹੈਗਾ ਸਰ, ਕਿਸਾਨ ਵਿਚਾਰਾ ਨਹੀਂ ਹੈਗਾ, ਮੈਨੂੰ ਇਸ ਸ਼ਬਦ ਤੇ ਇਤਰਾਜ਼ ਆ। ਮੈਂ ਵਾਪਸ ਆਊਂਗਾ ਸਰੀਨ ਸਾਹਿਬ, ਵਾਪਸ ਆਊਂਗਾ ਸਰ, ਵਾਪਸ ਆਊਂਗਾ। ਰਾਣਾ ਬਲਜੀਤ ਸਿੰਘ ਚਹਿਲ, ਤੁਹਾਡੀ ਧਿਰ ਤੇ ਇਲਜ਼ਾਮ ਲੱਗਦਾ ਪਿਆ ਤੁਸੀਂ ਪਿਓਰਲੀ ਪੋਲਿਟਿਕਸ ਕਰਦੇ ਪਏ ਹੋ, ਕਿਸਾਨਾਂ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਹਾਂ, KP ਸਿੰਘ, ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹ ਗੱਲ ਕਲੀਅਰ ਕਰਦਾ, ਜੋ ਇਹਨਾਂ ਨੇ ਇੱਕ ਤੁਹਾਨੂੰ ਵੀ ਦੁੱਖ ਲੱਗਿਆ, ਮੈਨੂੰ ਵੀ ਬਹੁਤ ਜ਼ਿਆਦਾ ਦੁੱਖ ਲੱਗਿਆ ਕਿ ਜਿਹੜਾ ਵਿਚਾਰਾ ਸ਼ਬਦ ਵਰਤਿਆ। ਵਿਚਾਰੇ ਨਹੀਂ, ਕਿਸਾਨ ਵਿਚਾਰਾ ਇਸ ਵਕਤ ਮੋਦੀ ਆ, ਉਹਨੂੰ ਕੋਈ ਰਾਹ ਨਹੀਂ ਲੱਭ ਰਿਹਾ ਉਹ ਕਿੱਧਰ ਨੂੰ ਜਾਵੇ। ਇਹ ਵਿਚਾਰਾ ਸ਼ਬਦ ਅਪਾਹਜ ਲਈ ਹੁੰਦਾ, ਵਿਚਾਰਾ ਸ਼ਬਦ ਅਨਪੜ੍ਹ ਲਈ ਹੁੰਦਾ, ਜਿਹਨੂੰ ਦੁਨੀਆਦਾਰੀ ਦੇ ਨਾਲ ਅਪਾਹਜ ਨਾਲ ਨਾ ਜੋੜੋ। ਮੈਂ ਇਹਦਾ ਬੱਚਾ ਅਮਰੀਕਾ ਪੜ੍ਹ ਗਿਆ। ਸਰੀਨ ਸਾਹਿਬ ਆ ਜਾਊਗਾ ਸਰ, ਸਰੀਨ ਸਾਹਿਬ ਆ ਜਾਊਗਾ, ਤੁਹਾਨੂੰ ਪੂਰਾ ਵਕਤ ਮਿਲੂਗਾ ਸਰੀਨ ਸਾਹਿਬ। ਇੱਕ ਮਿੰਟ, ਆ ਲਫ਼ਜ਼ ਨੂੰ, ਇਸ ਲਫ਼ਜ਼ ਨੂੰ ਇੰਟਰਪਟ ਗਲਤ ਨਾ ਕਰੋ। ਵਿਚਾਰੇ ਚਲੋ ਮੈਂ ਸਭ ਤੋਂ ਅੱਗੇ ਵੱਧਦਾ ਸਰੀਨ ਸਾਹਿਬ, ਇਹ ਸਭ ਤੋਂ ਅੱਗੇ ਵੱਧਦਾ, ਛੱਡੋ ਤੁਸੀਂ ਮੈਨੂੰ ਵਿਚਾਰਾ ਸ਼ਬਦ ਨਹੀਂ ਪਸੰਦ ਆਇਆ ਸਰ, ਮੈਂ ਸ਼ਬਦ ਨਹੀਂ ਸੁਣ ਸਕਦਾ। ਹਾਂ, ਰਾਣਾ ਬਲਜੀਤ ਸਿੰਘ ਚਹਿਲ, ਆਪਣੀ ਗੱਲ ਪੂਰੀ ਕਰੋ। ਇਹ ਕਿਸਾਨ ਨੂੰ ਕਹਿ ਰਿਹਾ, ਕਿਸਾਨ ਨੂੰ ਵਰਗਲਾ ਲਿਆ। ਇਹ ਉਹ ਕਿਸਾਨ ਆ ਜਿਹਦਾ ਬੱਚਾ ਅਮਰੀਕਾ ਪੜ੍ਹਦਾ ਹੈ, ਉਹ ਕਿਸਾਨ ਆ ਜਿਹਦਾ ਬੱਚਾ IT ਸੈਕਟਰ 'ਚ ਕੰਮ ਕਰਦਾ, ਇਹ ਉਹ ਕਿਸਾਨ ਆ ਜਿਹਦੇ ਬੱਚੇ ਫੌਜ ਦੇ ਵਿੱਚ ਆ, ਤੇ ਉਹੀ ਕਿਸਾਨ ਆ ਜਿਹੜਾ ਇੰਡੀਆ ਦੇ ਲਈ ਗੋਲਡ ਮੈਡਲ ਕੱਲ ਹਾਕੀ ਦੇ ਵਿੱਚ ਲੈ ਕੇ ਆਇਆ। ਸੋ ਇਹਨਾਂ ਨੂੰ ਕੋਈ ਵਰਗਲਾ ਨਹੀਂ ਸਕਦਾ। ਜਿਹੜੇ 3 ਕਾਲੇ ਕਾਨੂੰਨ ਲਿਆਏ ਆ ਨਸਲਾਂ ਵਿਗਾੜਨ ਲਈ, ਪੰਜਾਬ ਦੀਆਂ ਫਸਲਾਂ ਦਾ ਮੁੱਲ ਭਾਅ ਗਲਤ ਕਰਨ ਲਈ, ਉਹ ਕਿਸਾਨ ਨੂੰ ਭਲੀ ਭਾਂਤੀ ਪਤਾ। ਜਿੱਥੋਂ ਤੱਕਰ ਇਹ ਕਾਂਗਰਸ ਪਾਰਟੀ ਦੇ ਗੱਲ ਕਰਦੇ ਆ, ਕਾਂਗਰਸ ਪਾਰਟੀ ਨੇ ਸ਼ੁਰੂ ਤੋਂ ਕਿਸਾਨਾਂ ਦੇ ਹੱਕ ਲਈ ਆਵਾਜ਼ ਚੁੱਕੀ ਆ, ਚਾਹੇ ਉਹ ਪੰਜਾਬ ਦੀ ਗੱਲ ਹੋਵੇ ਚਾਹੇ ਕੇਂਦਰ ਦੀ ਗੱਲ ਹੋਵੇ। ਇਹ ਨੈਤਿਕਤਾ ਬਣ ਜਾਂਦੀ ਹੈ ਪਾਰਲੀਮੈਂਟੇਰੀਅਨਸ ਦੀ ਕਿ ਜਾ ਕੇ ਕਿਸਾਨਾਂ ਦੇ ਨਾਲ ਹੱਕ ਦੇ ਵਿੱਚ ਖੜਨਾ। ਚਲੋ ਠੀਕ ਹੈ, ਮੈਂ ਵਾਪਸ ਆਊਂਗਾ ਤੁਹਾਡੇ ਕੋਲੇ। ਹਾਕੀ ਟੀਮ ਦਾ ਬ੍ਰੌਂਜ਼ ਮੈਡਲ ਆਇਆ ਸੀਗਾ। ਅਰਸ਼ ਸਿੰਘ ਕਲੇਰ, ਸਰ ਤੁਸੀਂ ਕਾਂਗਰਸ ਨੂੰ ਹੀ ਖਿੱਚੀ ਜਾਂਦੇ ਹੋ ਕਿ ਕਾਂਗਰਸ ਆ ਜਿਹੜੀ ਅੰਦਰ ਆਵਾਜ਼ ਨਹੀਂ ਚੁੱਕਦੀ ਪਈ, ਉਹ BJP ਤੋਂ ਡਰਦੀ ਹੈ, ਕਾਂਗਰਸੀ ਡਰਦੇ ਆ। ਤੁਸੀਂ ਉੱਥੇ ਸਰ ਪਰਚੇ ਲੈ ਕੇ, ਉੱਥੇ ਪੋਸਟਰ ਲੈ ਕੇ ਖੜੇ ਹੋਏ ਹੋ ਕਲੇਰ ਸਾਹਿਬ। ਕਲੇਰ ਸਾਹਿਬ, ਤੁਹਾਡੀ ਲੜਾਈ ਕਾਂਗਰਸ ਨਾਲ ਹੈ ਜਾਂ BJP ਦੀ ਕੇਂਦਰ ਸਰਕਾਰ ਨਾਲ ਹੈ? ਦੇਖੋ KP ਜੀ, ਅੱਜ ਦੀ ਜਿਹੜੀ ਲੜਾਈ ਹੈ ਉਹ BJP ਦੇ ਨਾਲ ਹੈ, ਕੇਂਦਰ ਸਰਕਾਰ ਦੇ ਨਾਲ ਹੈ, ਜਿਹੜੀ BJP ਦੀ ਸਰਕਾਰ ਹੈ, ਔਰ ਇਹ ਕਾਲੇ ਕਾਨੂੰਨਾਂ ਦੇ ਖਿਲਾਫ ਹੈ। ਔਰ ਜੋ ਕਿਸਾਨ ਜਥੇਬੰਦੀਆਂ ਨੇ ਇੱਕ ਮੈਪ ਦਿੱਤਾ ਹੈ, ਉਸੇ ਤੇ ਚੱਲਦੇ ਹੋਏ ਪਾਰਟੀਆਂ ਨੂੰ ਉਹ ਕਾਨੂੰਨਾਂ ਦਾ ਵਿਰੋਧ ਕਰਨਾ ਚਾਹੀਦਾ। ਔਰ ਕਿਸਾਨ ਜਥੇਬੰਦੀਆਂ ਨੇ ਕਲੀਅਰ ਕੀਤਾ ਸੀਗਾ ਕਿ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਪਾਰਲੀਮੈਂਟ ਦੇ ਵਿੱਚ ਜਾਣ,
ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਵਿਰੋਧ ਕਰਨ। ਅੱਜ ਜੇ ਕਾਂਗਰਸ ਤੁਹਾਡੇ ਆਪਦੇ ਐਮਪੀ ਤੁਹਾਡੇ ਕਲੇਰ ਸਾਹਿਬ ਤੁਹਾਡੇ ਆਪਦੇ ਐਮਪੀ ਗੈਰ ਹਾਜ਼ਰ ਰਹੇ ਆ ਉਥੋਂ, ਤੁਹਾਡੇ ਤੇ ਸਵਾਲ ਚੁੱਕਦੀ ਪਈ ਕਾਂਗਰਸ। ਕੇਪੀ ਜੀ ਇੱਕ ਤਾਂ ਹੁੰਦਾ ਪਾਰਲੀਮੈਂਟ ਚੋਂ ਗੈਰ ਹਾਜ਼ਰ ਰਹਿਣਾ, ਇੱਕ ਅੰਦਰ ਜੇ ਨਾ ਬੋਲਣ ਦੇਣਾ, ਬਾਹਰ ਕੱਢ ਦੇਣਾ, ਉਹਦੇ ਦਰਵਾਜ਼ੇ ਤੇ ਖੜੇ ਹੋ ਕੇ ਵਿਰੋਧ ਕਰਨਾ। ਪਰ ਅੱਜ ਕਾਂਗਰਸ ਦੇ ਸਭ ਤੋਂ ਵੱਧ, ਜੇ ਵਿਰੋਧੀ ਧਿਰਾਂ ਚ ਕਿਸੇ ਦੇ ਸਭ ਤੋਂ ਵੱਧ ਮੈਂਬਰ ਪਾਰਲੀਮੈਂਟ ਤੋਂ ਕਾਂਗਰਸ ਦੇ ਨੇ। ਕਿਉਂ? ਕਾਂਗਰਸ ਪੈਗਾਸਸ ਤੇ ਜਾਸੂਸੀ ਮੁੱਦੇ ਤੇ ਜ਼ਿਆਦਾ ਜ਼ੋਰ ਲਾ ਰਹੀ ਹੈ, ਕਿਸਾਨੀ ਤੇ ਘੱਟ ਲਾ ਰਹੀ ਹੈ। ਕਿਉਂ ਨੀ ਉੱਥੇ ਅੰਦਰ ਰਹਿ ਕੇ ਵਿਰੋਧ ਕੀਤਾ ਜਾਂਦਾ? ਠੀਕ ਹੈ, ਮੈਨੂੰ ਇਹ ਮਾੜਾ ਨੀ ਕਹਿੰਦਾ ਕਿ ਉੱਥੇ ਕਿਸਾਨ ਪੰਚਾਇਤ ਚਲੇ ਗਏ, ਪਰ ਕਾਂਗਰਸ ਪਾਰਟੀ ਉੱਥੇ ਕਿਉਂ ਨੀ? ਔਰ ਰਾਜ ਸਭਾ ਦੇ ਵਿੱਚ ਵੀ, ਸਾਰਾ ਦੇਸ਼ ਜਾਣਦਾ ਕਿ ਰਾਜ ਸਭਾ ਦੇ ਵਿੱਚ ਯੂਪੀਏ ਲੈਡ ਦੇ ਐਮਪੀ ਵੱਧ ਸੀ। ਕਲੇਰ ਸਾਹਿਬ, ਕਲੇਰ ਸਾਹਿਬ, ਵਿਪ ਜਾਰੀ ਕੀਤਾ ਨਾ ਆਪਣੇ ਐਮਪੀ। ਕਲੇਰ ਸਾਹਿਬ, ਕਲੇਰ ਸਾਹਿਬ, ਕਲੇਰ ਸਾਹਿਬ, ਕਲੇਰ ਸਾਹਿਬ, ਕਲੇਰ ਸਾਹਿਬ, ਕਲੇਰ ਸਾਹਿਬ, ਕਲੇਰ, ਕਲੇਰ ਸਾਹਿਬ, ਬੀਜੇਪੀ ਜਾ ਰਹੀ ਹੈ ਔਰ ਬੀਜੇਪੀ ਕਲੇਰ ਸਾਹਿਬ, ਤੁਹਾਡੇ ਮੈਂਬਰ ਪਾਰਲੀਮੈਂਟ ਕਿਸਾਨ ਸੰਸਦ ਦੇ ਵਿੱਚ ਕਿਉਂ ਨਹੀਂ ਜਾ ਪਾ ਰਹੇ? ਕੇਪੀ ਜੀ ਜਦੋਂ ਕਿਸਾਨਾਂ ਨੇ ਕਿਹਾ ਕਿ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਵਿਰੋਧ ਚ ਕਰਨਗੇ, ਤਾਂ ਅਸੀਂ ਕਿਸਾਨਾਂ ਦੀ ਕਹੀ ਹੋਈ ਗੱਲ ਤੇ ਜਿੱਦਾਂ ਪਹਿਲਾਂ ਵੋਟ ਵੀ ਉਲਟ ਪਾਈ ਅੰਦਰ, ਬਾਕੀ ਤਰ੍ਹਾਂ ਵਾਕਆਊਟ ਕਰ ਗਏ ਸੀ। ਤੁਹਾਨੂੰ ਯਾਦ ਹੋਵੇ ਕਿਸਾਨਾਂ ਨੇ ਕਿਹਾ ਸੀ ਜਿਹੜਾ ਵਾਕਆਊਟ ਕਰੂ ਅਸੀਂ ਮੰਨਾਂਗੇ ਕਿ ਕਾਨੂੰਨਾਂ ਦੇ ਹੱਕ ਦੇ ਵਿੱਚ ਹੈ। ਅੱਜ ਵੀ ਨਹੀਂ, ਤੁਸੀਂ ਕਿਸਾਨ ਸੰਸਦ ਚ ਕਿਸਾਨ ਸੰਸਦ ਚ ਕਿਉਂ ਨਹੀਂ ਜਾ ਪਾ ਰਹੇ ਮਿਸਟਰ ਕਲੇਰ? ਮੇਰਾ ਸਵਾਲ ਤਾਂ ਇਹੀ ਹੈ ਸਰ, ਜਿਵੇਂ ਬਾਕੀ ਤਰ੍ਹਾਂ ਗਈਆਂ ਇਹ ਵੀ ਬੈਠ ਕੇ ਉੱਥੇ ਸੁਣ ਕੇ ਆ ਗਈਆਂ ਨਾ, ਤੁਸੀਂ ਸੁਣਿਆ ਉਹ ਕਿਸਾਨਾਂ ਦੀ ਕਿਉਂ ਨਹੀਂ ਸੁਣਦੇ? ਕੇਪੀ ਜੀ ਤੁਸੀਂ ਨਾ ਸਵਾਲ, ਮੈਂ ਤੁਹਾਨੂੰ ਫੇਰ ਦੁਬਾਰਾ ਕਹਿ ਰਿਹਾ ਕਿ ਕਿਸਾਨ ਜਥੇਬੰਦੀਆਂ ਨੇ ਕੀ ਕਿਹਾ ਕਿ ਕਿਸਾਨ ਸੰਸਦ ਚ ਆਓ ਕਿ ਦੇਸ਼ ਦੀ ਸੰਸਦ ਚ ਰਹਿ ਕੇ ਵਿਰੋਧ ਕਰੋ? ਸੋ ਪਹਿਲਾਂ ਆਪਾਂ ਉਸੇ ਗੱਲ ਨੂੰ ਕਲੀਅਰ ਕਰ ਲਈਏ। ਚਲੋ ਠੀਕ ਹੈ, ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ, ਡਾਟਾ ਪਿਆ ਲਗਾ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਰੀ ਪੋਲਿਟਿਕਸ ਕਰਦੀ ਕੀ ਪਈ ਹੈ, ਨਿਸ਼ਾਨੇ 'ਤੇ ਇਹਨਾਂ ਦੀ ਕਿਹੜੀ ਸਰਕਾਰ ਹੈਗੀ? ਆਪਦੀ ਸਰਕਾਰ ਬਣਾਉਣੀ ਹੈ ਕਿਸਾਨਾਂ ਦੇ ਬਹਾਨੇ, ਜਾਂ ਜਿਹੜੀ ਸਰਕਾਰ ਹੈਗੀ ਆ ਉਹਦਾ ਵਿਰੋਧ ਕਰਨਾ, ਕਰ ਕੀ ਰਹੇ ਆ? ਇਹੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਦੋਂ ਇਹ ਚੀਜ਼ਾਂ ਸਮਝ ਨਹੀਂ ਆਉਣਗੀਆਂ ਉਦੋਂ ਤੀਕਰ ਮਸਲਾ ਹੱਲ ਨਹੀਂ ਹੋਊਗਾ। ਜਦੋਂ ਚੀਜ਼ਾਂ ਸਮਝ ਆ ਜਾਣਗੀਆਂ ਕਿ ਵਿਰੋਧੀ ਧਿਰਾਂ ਕਿੱਥੇ ਖੜੀਆਂ, ਕਿਸਾਨਾਂ ਦੇ ਹਿੱਤ ਵਿੱਚ ਖੜੀਆਂ ਜਾਂ ਆਪਦੇ ਏਜੰਡਾ ਉਪਾਲਦੀਆਂ ਪਈਆਂ, ਇਸ ਕਰਕੇ ਸਵਾਲ ਪੁੱਛ ਰਿਹਾ ਅਤੇ ਵਾਪਸ ਆ ਕੇ ਫਿਰ ਪੁੱਛੂੰਗਾ। ਦੇਸ਼ ਦੀਆਂ ਵਿਰੋਧੀ ਧਿਰਾਂ ਦੀ ਕਿਸਾਨਾਂ ਨੂੰ ਹਮਾਇਤ ਨਾਲ ਕਿਸ ਨੂੰ ਕੀ ਹਾਸਲ ਹੈ? ਡਾਕਟਰ ਪਹਿਲਾ ਗਰਗ ਸਰ, ਤਕਰੀਬਨ 12 ਕੁ ਧਿਰਾਂ ਹੈਗੀਆਂ ਵਿਰੋਧੀ ਧਿਰਾਂ ਜਿਹੜੀਆਂ ਕਿਸਾਨ ਸੰਸਦ ਦੇ ਵਿੱਚ ਹਿੱਸਾ ਲੈ ਕੇ ਆਈਆਂ। ਡਾਕਟਰ ਪਹਿਲਾ ਗਰਗ, ਇਹਦੇ ਨਾਲ ਕਿਸਾਨ ਸੰਸਦ ਨੂੰ ਜਾਂ ਕਿਸਾਨਾਂ ਦੀ ਮੰਗ ਨੂੰ ਬਲ ਮਿਲਿਆ, ਜਾਂ ਸਿਰਫ ਇਸ ਸਿਆਸਤ ਨੇ ਦੱਸਿਆ ਬਾਹਰ ਆ ਕੇ ਕਿ ਅਸੀਂ ਤੁਹਾਡੇ ਨਾਲ ਹੈ, ਅੰਦਰੋਂ ਨਾਲ ਨਹੀਂ ਹੈਗੇ? ਡਾਕਟਰ ਗਰਗ, ਤੁਹਾਨੂੰ ਕੀ ਸਮਝ ਆਇਆ ਸਰ? ਦੇਖੋ ਕੇਪੀ ਜੀ, ਸਾਰੀਆਂ ਪਾਰਟੀਆਂ ਨੇ ਆਪਦੀ ਸਿਆਸਤ ਕਰਨੀ ਹੁੰਦੀ ਹੈ ਤੇ ਕਰਨੀ ਚਾਹੀਦੀ ਵੀ ਆ, ਉਹ ਹੈਗੀ ਇਸ ਕੰਮ ਵਾਸਤੇ ਕਿ ਆਪਣੀ ਆਪਣੀ ਸਿਆਸਤ ਕਰਨੀ ਆ। ਇਸ ਗੱਲ ਦੇ ਉੱਤੇ ਬਲਕਿ ਮੈਨੂੰ ਇਹ ਲੱਗਦਾ ਹੈ ਵੀ ਜਿਹੜੇ ਆ ਗਏ ਉਹ ਵੀ, ਜਿਹੜੇ ਨਹੀਂ ਵੀ ਆ ਗਏ, ਕੋਈ ਮੈਂ ਇਹ ਧੁੱਪ ਛਾਂ ਵਾਲੀ ਗੱਲ ਨਹੀਂ ਕਰ ਰਿਹਾ, ਹਰ ਇੱਕ ਦਾ ਆਪਦਾ ਇੱਕ ਵਿਚਾਰ ਹੈ, ਪਰ ਆਪੋਜੀਸ਼ਨ ਸਾਰੀ ਇਨ ਜਨਰਲ ਕਿਸਾਨਾਂ ਦੀ ਮਦਦ ਕਰ ਰਹੀ ਹੈ, ਕਿਸਾਨਾਂ ਦੇ ਨਾਲ ਹੈ। ਕਿਉਂਕਿ ਆਪੋਜੀਸ਼ਨ ਨੂੰ ਕਦੀ ਆਪੋਜੀਸ਼ਨ ਕਰਕੇ ਨਹੀਂ ਮੈਂ ਕਹਿੰਦਾ, ਬਲਕਿ ਮੈਨੂੰ ਇਹ ਲੱਗਦਾ ਕਿਉਂਕਿ ਅਕਾਲੀ ਦਲ ਤਾਂ ਆਪੋਜੀਸ਼ਨ ਦੇ ਵਿੱਚ ਨਹੀਂ ਸੀ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਪਦੀ ਬਾਜ਼ਾਰ 'ਚ ਛੱਡੀ ਹੈ, ਉਹਨਾਂ ਨਾਲੋਂ ਨਾਤਾ ਤੋੜਿਆ ਅਤੇ ਬੀਜੇਪੀ ਨਾਲੋਂ। ਸੋ ਇਸ ਕਰਕੇ ਇਹਨੂੰ ਇਹੀ ਕਹਿਣਾ ਵੀ ਸਿਰਫ ਵਿਰੋਧੀ ਪਾਰਟੀਆਂ ਆਪੋਜੀਸ਼ਨ ਕਰਦੀਆਂ ਨੇ, ਇਹ ਮੈਂ ਨਹੀਂ ਮੰਨ ਸਕਦਾ। ਇਹ ਕਿਸਾਨਾਂ ਦੀ ਇੱਕ ਸਮੱਸਿਆ ਹੈ ਜਿਹਨੂੰ ਖਾਸ ਕਰਕੇ ਜਿਹੜਾ ਪੰਜਾਬ ਦਾ, ਹਰਿਆਣੇ ਦਾ, ਯੂਪੀ ਦਾ ਜਿਹੜੇ ਇਹ ਹੈਗੇ ਨੇ ਵਿਰੋਧੀ ਪਾਰਟੀਆਂ ਕਹਿ ਲਓ, ਇੱਥੇ ਤਾਂ ਕਾਂਗਰਸ ਦਾ ਰਾਜ ਹੀ ਕਰਦੀ ਹੈ ਉਰੇ, ਇਹਨਾਂ ਪਾਰਟੀਆਂ ਨੂੰ ਕਿਉਂਕਿ ਖੇਤੀ ਨਾਲ ਬਹੁਤ ਜ਼ਿਆਦਾ ਇਹਨਾਂ 'ਚੋਂ ਜੁੜੇ ਹੋਏ ਨੇ, ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਹੋਣ, ਬਹੁਤੇ ਲੋਕ ਕਿਸੇ ਨਾ ਕਿਸੇ ਤਰ੍ਹਾਂ ਖੇਤੀ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਪਤਾ ਹੈ ਕਿ ਜੇ ਕਿਸਾਨੀ ਤਬਾਹ ਹੁੰਦੀ ਆ ਅੱਜ, ਜੇ ਕਿਸਾਨੀ ਨਹੀਂ ਬਚਦੀ, ਬਚਣਾ ਦੇਸ਼ ਨੇ ਵੀ ਨਹੀਂ, ਇਹ ਸਾਨੂੰ ਐਵੇਂ ਭੁਲੇਖਾ ਹੈ। ਅਤੇ ਦੂਜੀ ਗੱਲ ਇਹਨਾਂ ਨੂੰ ਇਹ ਵੀ ਪਤਾ ਹੈ ਕਿ ਜਿੰਨਾ ਚਿਰ ਸੁਪਰੀਮ ਕੋਰਟ ਨੇ ਸਟੇਟ ਆਈ ਹੋਈ ਹੈ, ਉਹਨਾਂ ਚਿਰ ਤਾਂ MSP 'ਤੇ ਖਰੀਦਿਆ ਗਿਆ ਨਾ ਖਰੀਦਿਆ ਗਿਆ ਦਾ ਸਵਾਲ ਹੀ ਨਹੀਂ ਹੈ, ਇਹ ਤਾਂ ਉਹਦੇ ਪਤਾ ਲੱਗੂ ਜਦੋਂ ਸਟੇਅ ਖਤਮ ਹੋ ਗਈ। 5-4 ਸਾਲ ਇਹਨਾਂ ਕਾਨੂੰਨਾਂ ਨੂੰ ਡੱਗਦੇ ਹੋ ਗਏ, ਉਹਦੇ ਪਤਾ ਲੱਗ ਜੂ ਬਿਜਲੀ ਅਸੀਂ ਦੇਈ ਜਾ ਰਹੇ ਹਾਂ, ਅਸੀਂ ਹਰੇਕ ਚੀਜ਼ ਉਹਨਾਂ ਨੂੰ ਦੇ ਰਹੇ ਹਾਂ ਥਾਲੀ ਧਰ ਕੇ। ਪਹਿਲਾਂ ਤਾਂ ਈਸਟ ਇੰਡੀਆ ਕੰਪਨੀ ਆਈ ਸੀ, ਉਹਨੇ ਜਹਾਂਗੀਰ ਨਾਲ ਬੜਾ ਔਖੇ ਹੋ ਕੇ, ਜਹਾਂਗੀਰ ਮੰਨਿਆ ਨਹੀਂ ਸੀ, ਫਿਰ ਹੌਲੀ ਹੌਲੀ ਉਹਨੂੰ ਮਨਾਇਆ ਗਿਆ, ਸਮਝੌਤਾ ਕਰਿਆ ਸੀ। ਹੁਣ ਤਾਂ ਪਹਿਲਾਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਨੇ ਕਿਹਾ ਵੀ ਹਾਂ ਅਸੀਂ ਤਾਂ ਭਾਰਤ ਨੂੰ ਵੇਚਣਾ, ਅਤੇ ਹੁਣ ਜਿਹੜੀ ਮੌਜੂਦਾ ਸਰਕਾਰ ਉਹ ਤਾਂ ਬਹੁਤ ਹੀ ਤੇਜ਼ੀ ਨਾਲ ਵੇਚ ਰਹੀ ਹੈ ਵੀ ਸਭ ਕੁਛ ਵੇਚ ਦਿਓ, ਛੱਡਣਾ ਕੁਛ ਨਹੀਂ ਹੈ, ਉਹਨਾਂ ਦੇ ਹਵਾਲੇ ਕਰ ਦਿਓ। ਸੋ ਇਹਦੇ ਵਿੱਚ ਆਪੋਜੀਸ਼ਨ ਪਾਰਟੀਆਂ ਦਾ ਰੋਲ ਇੱਕ ਹੈਗਾ, ਉਹ ਕਿਵੇਂ
ਜਿਹੜੀਆਂ ਟ੍ਰੇਡ ਯੂਨੀਅਨਾਂ ਹੁੰਦੇ, ਕਿਸਾਨ ਯੂਨੀਅਨ ਵੀ ਮੈਂ ਕਹਾਂਗਾ ਇੱਕ ਟ੍ਰੇਡ ਯੂਨੀਅਨ ਆ, ਵੀ ਇੱਕ ਟ੍ਰੇਡ ਹੈ ਉਹਨਾਂ ਦਾ, ਕਿਸਾਨ ਦੇ ਵਾਸਤੇ ਉਹ ਲੜਾਈ ਕਰ ਰਹੀਆਂ ਨੇ, ਉਹ ਇੱਕ ਸਿਆਸੀ ਲੜਾਈ ਸਿੱਧੇ ਰੂਪ 'ਚ ਸਿਆਸਤ ਦੀ, ਵੋਟਾਂ ਦੀ ਜਾਂ ਰਾਜ ਕਰਨ ਦੀ ਲੜਾਈ ਨਹੀਂ ਕਰਦੀਆਂ ਹੁੰਦੀਆਂ, ਕਿਸੇ ਸਰਕਾਰ ਨੂੰ ਖਦੇੜਨ ਦੀ ਲੜਾਈ ਨਹੀਂ ਕਰਦੀਆਂ, ਪਰ ਜਦ ਸਿਆਸੀ ਪਾਰਟੀਆਂ ਦਾ ਉਹਨਾਂ ਨੂੰ ਸਮਰਥਨ ਮਿਲਦਾ, ਚਾਹੇ ਉਹ ਉਹਨਾਂ ਨੂੰ ਵਿੱਚ ਆਪਦੇ ਨਹੀਂ ਆਉਣ ਦਿੰਦੇ, ਉਹ ਵੀ ਚੰਗੀ ਗੱਲ ਹੈ, ਪਰ ਉਹ ਸਮਰਥਨ ਦਾ ਮਤਲਬ ਹੈ ਦੇਸ਼ ਦੀ ਸਿਆਸਤ ਵੀ, ਉਹ ਚੰਗੀ ਹੈ ਮਾੜੀ ਹੈ ਜਿਹੋ ਜਿਹੀ ਸਿਆਸਤ ਹੈ ਉਹਦੇ ਵਿੱਚ ਅਸੀਂ ਜੀਣਾ, ਉਹੀ ਸਿਆਸਤਦਾਨਾਂ ਨੇ ਹੀ ਰਾਜ ਕਰਨਾ। ਤੁਸੀਂ ਬਹੁਤ ਡਿਟੇਲ 'ਚ ਦੱਸਿਆ ਕਿ ਜਿਹੜੀਆਂ ਵਿਰੋਧੀ ਧਿਰਾਂ ਹੈਗੀਆਂ ਜਾਂ ਜਿਹੜੀਆਂ ਸਰਕਾਰ ਦੀ ਵਿਰੋਧੀ ਧਿਰਾਂ ਹੈਗੀਆਂ, ਆਪਾਂ ਉਸਨੂੰ ਉਸ ਤਰੀਕੇ ਨਾਲ ਸਮਝੀਏ, ਉਹ ਕਿਸਾਨਾਂ ਦੇ ਹੱਕ ਵਿੱਚ ਖੜੀਆਂ ਚਾਹੇ ਜਿਸ ਮਰਜ਼ੀ ਤਰੀਕੇ ਨਾਲ ਖੜੀਆਂ, ਕੋਈ ਉਹਨਾਂ ਕੋਲ ਜਾ ਰਹੀਆਂ ਜਾਂ ਕੋਈ ਸੰਸਦ ਦੇ ਵਿੱਚ ਵਿਰੋਧ ਕਰਦੇ ਹੋਵੇ ਜਾਂ ਬਾਹਰ ਖੜੇ ਵਿਰੋਧ ਕਰਦੇ ਹੋਵੇ। ਡਾਕਟਰ ਗਰਗ, ਜਿਹੜੀ ਗੱਲ ਬੀਜੇਪੀ ਦੇ ਸਪੋਕਸਪਰਸਨ ਨੇ ਕਹੀ ਸੀ ਕਿਸਾਨਾਂ ਨੂੰ ਇਹ ਵਿਰੋਧੀ ਧਿਰਾਂ ਗੁੰਮਰਾਹ ਕਰ ਰਹੀਆਂ, ਸਰ ਉਹਦਾ ਕੋਈ ਜਵਾਬ ਹੈਗਾ ਤੁਹਾਡੇ ਕੋਲ? ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ? ਸਵਾਲ ਹੈ ਉਹਨਾਂ ਜਿਹੜਾ ਜਿਹੜਾ ਸਵਾਲ ਹੀ ਠੀਕ ਨਾ ਹੋਵੇ ਉਹਦਾ ਜਵਾਬ ਕੋਈ ਜਿਵੇਂ ਕਿਤੇ ਬਲਦ ਮੂਤ ਨਾ ਵਾਧੋ ਫਿਰ ਕਹੋ ਵੀ ਇਹਦਾ, ਇਹਨੂੰ ਪੜ੍ਹ ਕੇ ਸੁਣਾਓ। ਜਿਹੜਾ ਕਿਸਾਨਾਂ ਨੂੰ ਗੁੰਮਰਾਹ 9 ਮਹੀਨਿਆਂ ਤੋਂ, ਕਿਸਾਨ ਤਾਂ ਦਿੱਲੀ ਦੇ ਮੂਰਹਾਂ 'ਤੇ ਬੈਠੇ ਨੇ, 8.5 ਮਹੀਨੇ ਹੋ ਗਏ, ਉਦੋਂ ਪਹਿਲਾਂ ਇੱਥੇ ਚੱਲਦਾ ਸੀ, ਉਹ ਜਿਹੜੇ ਕਿਸਾਨ MA ਪਾਸ ਨੇ, MD ਕਰੇ ਹੋਏ ਨੇ, ਮੈਨੂੰ ਤਾਂ ਲੱਗਦਾ ਜਿਹੜੇ ਇਹ ਬਹੁਤ ਬੁਲਾਰੇ ਨੇ ਉਹਨੇ ਪੜ੍ਹੇ ਨਹੀਂ ਹੁੰਦੇ, ਜਿੰਨੇ ਉਹ ਪੜ੍ਹੇ ਹੋਏ ਨੇ, ਕੋਈ MA ਹੈ, ਕੋਈ PhD ਹੈ, ਕੋਈ ਡਾਕਟਰ ਹੈ, MD ਕਰੀ ਹੋਈ ਹੈ, ਜੇ ਉਹਨਾਂ ਨੂੰ ਗੁੰਮਰਾਹ ਕਰਿਆ ਜਾ ਸਕਦਾ, ਔਰ MD ਵੀ ਅੱਜ ਨਹੀਂ ਕਰੀ, ਉਦੋਂ ਕਰੀਏ ਜਦ ਬਹੁਤ ਮੁਕਾਬਲੇ ਹੁੰਦੇ ਸੀ, ਜਦ ਨੰਬਰ ਹੀ ਬਹੁਤ ਔਖੇ ਹੁੰਦੇ ਸੀ, ਹੁਣ ਤਾਂ 5% ਵਾਲਾ ਵੀ ਦਾਖਲਾ ਲੈ ਜਾਂਦਾ, ਕਿਉਂਕਿ ਇਹੋ ਜਿਹੀ ਨੀਤੀ ਬਣਾਤੀ ਇਹਨਾਂ ਨੇ ਆ ਕੇ ਕਿ ਜਿਹੜਾ ਮਰਜ਼ੀ ਦਾਖਲਾ ਲੈ ਜੇ ਪ੍ਰਾਈਵੇਟਾਂ ਨੂੰ ਗਿਣ ਦੇਣ। ਸੋ ਉਹਦੇ ਵਿੱਚ ਜਿਹੜੇ ਉਹ ਇੰਨੇ ਪੜ੍ਹੇ ਲਿਖੇ ਨੇ ਔਰ ਇੰਨਾ ਤਜਰਬਾ, ਉਹਨਾਂ ਨੂੰ ਇਹ ਕਹਿੰਦੇ ਗੁੰਮਰਾਹ ਹੋ ਗਏ ਜੀ, ਇਹਨਾਂ ਨੂੰ ਫਲਾਣੇ ਨੇ ਗੁੰਮਰਾਹ ਕਰਤਾ ਜੀ। ਜੇ ਇਹ ਪਾਰਟੀਆਂ ਗੁੰਮਰਾਹ ਕਰ ਰਹੀਆਂ ਨੇ ਤੇ ਜਿਹੜੀ ਰਾਜ ਕਰਦੀ ਧਿਰ ਹੈ BJP, ਉਹਦੇ ਕੋਲ ਤਾਂ MP ਵੀ ਜ਼ਿਆਦਾ ਨੇ, ਉਹ ਕਿਸਾਨਾਂ ਦਾ ਫਾਇਦਾ ਵੀ ਕਰਨਾ ਚਾਹੁੰਦੀ ਹੈ, ਉਹਦੇ ਕੋਲ ਖਜ਼ਾਨੇ ਦੇ ਮੂੰਹ ਵੀ ਖੁੱਲ੍ਹੇ ਨੇ, ਉਹਦੇ ਕੋਲ ਤਾਕਤ ਵੀ ਬਹੁਤ ਹੈ, ਉਹ ਕਿਉਂ ਨਹੀਂ ਗੁੰਮਰਾਹ? ਉਹਦੇ ਕੋਲ ਮੀਡੀਆ ਵੀ ਬਹੁਤ ਜ਼ਿਆਦਾ, ਸਾਰਾ ਕੁਝ ਮੀਡੀਆ ਉਹਦੇ ਕੋਲ ਹੈ, ਫਿਰ ਉਹ ਕਿਉਂ ਨਹੀਂ ਗੁੰਮਰਾਹ ਕਰ ਸਕੀ ਜੇ ਕਿਸਾਨ ਅਸੀਂ ਗੁੰਮਰਾਹ ਹੁੰਦੇ ਹੋਣ? ਠੀਕ, ਇਹ ਵੱਡਾ ਸਵਾਲ ਹੈ। ਠੀਕ ਸਰੀਨ ਸਾਹਿਬ, ਜਿਹੜੀ ਗੱਲ ਡਾਕਟਰ ਗਰਗ ਨੇ ਕਹੀ ਹੈ, ਤਰਕ ਨਾਲ ਜਵਾਬ ਦਿਓ ਸਰ। ਤੁਹਾਡੇ ਕੋਲ ਬਹੁਤ MP ਹੈ, ਪ੍ਰਚਾਰ ਦੀਆਂ ਟੀਮਾਂ ਤੁਹਾਡੇ ਕੋਲ ਬਹੁਤ ਤਕੜਾ, ਤੁਹਾਡਾ ਬਹੁਤ ਵੱਡਾ ਨੈਟਵਰਕ ਹੈ ਸਰੀਨ ਸਾਹਿਬ, ਤੁਸੀਂ ਉਹਨਾਂ ਕਿਸਾਨਾਂ ਨੂੰ ਸਮਝਾ ਲਓ। KP ਜੀ, ਜਿਹੜਾ ਸੁੱਤਾ ਹੋਏ ਉਹਨੂੰ ਤਾਂ ਜਗਾਇਆ ਜਾ ਸਕਦਾ, ਜਿਹੜਾ ਮਚਲਾ ਬਣ ਜੇ ਉਹਨੂੰ ਨਹੀਂ ਜਗਾਇਆ ਜਾ ਸਕਦਾ। ਮਚਲਾ ਕੌਣ ਹੈ ਜੀ? ਇਹਨਾਂ ਨੇ ਕਿਹਾ, ਮੇਰਾ ਸਵਾਲ ਪੂਰਾ ਹੋਣ ਦਿਓ ਨਾ, ਬੋਲੋ ਤੁਸੀਂ। ਇਹਨਾਂ ਨੇ ਕਿਹਾ ਮੰਡੀਆਂ ਖਤਮ ਹੋ ਜਾਣਗੀਆਂ, 1,00,000 ਕਰੋੜ ਰੁਪਇਆ ਮੰਡੀਆਂ ਦੇ ਲਈ ਥੋੜੇ ਦਿਨ ਪਹਿਲਾਂ ਰਿਲੀਜ਼ ਕੀਤਾ, ਮੰਡੀਆਂ ਨੂੰ ਸਸ਼ਕਤ ਤੇ ਮਜ਼ਬੂਤ ਬਣਾਉਣ ਦੇ ਲਈ। ਇਹਨਾਂ ਨੇ ਕਿਹਾ MSP ਚਲੇ ਜਾਏਗੀ। ਜੇ ਇਹ ਕਹਿ ਰਹੇ, ਇਹਨਾਂ ਨੇ ਗਰਗ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ, ਸੁਪਰੀਮ ਕੋਰਟ ਨੇ ਸਟੇ ਕਰਤਾ, ਜੇ ਸਟੇ ਕਰ ਦਿੱਤਾ ਤਾਂ MSP ਤੇ ਇਹਨਾਂ ਦਾ ਕਹਿਣਾ ਹੈ ਕਿ ਤਾਂ ਖਰੀਦੀ ਜਾ ਰਹੀ ਹੈ, ਜੇ ਸਟੇ ਕਰਤਾ ਤੇ ਕਾਨੂੰਨ ਤਾਂ ਲਾਗੂ ਹੀ ਨਹੀਂ ਹੋਣਾ, ਫੇਰ ਤਾਂ ਪ੍ਰੋਟੈਸਟ ਛੱਡ ਕੇ ਗੱਲਬਾਤ ਦੇ ਰਸਤੇ ਤੇ ਆਉਣਾ ਚਾਹੀਦਾ। ਸੁਪਰੀਮ ਕੋਰਟ ਨੇ ਸਟੇ ਕਰ ਦਿੱਤਾ। ਸਰੀਨ ਸਾਹਿਬ, ਸਟੇ ਕਿੰਨੀ ਦੇਰ ਦਾ ਸੁਪਰੀਮ ਕੋਰਟ ਦਾ? ਉਹਨਾਂ ਨੇ ਨਾਲ ਇਹ ਵੀ ਕਿਹਾ ਨਾ, ਜੋ ਸਟੇ ਖਤਮ ਹੋ ਜਾਊਗਾ, ਜਦੋਂ ਕਾਨੂੰਨ ਲਾਗੂ ਹੋ ਜਾਣਗੇ ਉਦੋਂ ਕੀ ਹੋਊਗਾ? ਉਦੋਂ MSP ਜਿਹੜਾ ਤੁਸੀਂ ਦਾਵਾ ਕਰਦੇ ਪਏ ਹੋ, ਮੰਡੀਆਂ ਵਾਲਾ ਦਾਵਾ ਕਰਦੇ ਪਏ, ਸਰ ਤਰੇ ਤਰ੍ਹਾਂ ਰਹਿ ਜਾਣਗੇ। ਸਰੀਨ ਸਾਹਿਬ ਉਹ ਕਹਿ ਰਹੇ ਡਾਕਟਰ ਜਨਾਬ, ਜੇ ਇੱਕ ਸਾਲ ਬਾਅਦ KP ਵੋਟਾਂ ਵੀ ਆਣੀਆਂ, ਸਰਕਾਰਾਂ ਕੋਈ ਵੀ ਹੋਵੇ, ਚਾਹੇ ਸੱਤਾ ਪੱਖ ਹੈ ਚਾਹੇ ਵਿਪਕਸ਼ ਹੈ, ਵਿਪਕਸ਼ ਨੇ ਸੱਤਾ 'ਚ ਆਉਣ ਦੀ ਲੜਾਈ ਲੜਨੀ ਹੈ, ਸੱਤਾ ਨੇ ਸੱਤਾ 'ਚ ਰਹਿਣ ਦੀ ਲੜਾਈ ਲੜਨੀ ਹੈ। ਜੇ ਇਹਨਾਂ ਨੂੰ ਝੂਠ ਬੋਲ ਕੇ ਇਹਨਾਂ ਦਾ ਨੁਕਸਾਨ ਕਰਕੇ ਫਿਰ ਦੁਬਾਰਾ ਸਰਕਾਰ ਨਹੀਂ ਬਣਾ ਸਕਦੇ ਅਸੀਂ। ਔਰ ਸੈਕਿੰਡਲੀ ਗੱਲ ਇਹ ਕਿ ਇਹ ਜਿਹੜੇ ਕਾਨੂੰਨ ਚੱਲੇ ਆ ਰਹੇ, ਜਿਹੜੇ ਸਾਡੇ ਤੇ ਐਲੀਗੇਸ਼ਨ ਲਗਾ ਰਹੇ ਹੈ, ਇੰਨੀ ਦੇਰ ਤੋਂ ਚੱਲੇ ਆ ਰਹੇ, ਕਿਸਾਨਾਂ ਦੀਆਂ ਆਤਮ ਹੱਤਿਆਵਾਂ ਰੋਕਣ ਦੇ ਲਈ ਇਹ ਕੰਮ ਪ੍ਰਯਾਸ ਕੀਤਾ ਜਾ ਰਿਹਾ ਹੈ। ਔਰ ਕਾਂਗਰਸ ਪਾਰਟੀ, ਮੇਰੇ ਤੋਂ ਪਹਿਲਾਂ ਮੇਰੇ ਕਾਂਗਰਸ ਸਾਥੀ ਬੁਲਾਰੇ ਬੋਲ ਰਹੇ ਸੀ, ਸਰੀਨ ਸਾਹਿਬ ਇਹ ਤਾਂ ਕਿਸਾਨਾਂ ਦੀ ਗੱਲ ਹੀ ਨਾ ਕਰਨ ਕਾਂਗਰਸ ਪਾਰਟੀ ਤਾਂ। ਕਾਂਗਰਸ ਪਾਰਟੀ ਨੇ ਹੀ ਸਭ ਤੋਂ ਜ਼ਿਆਦਾ ਪਰਮ ਪਵਿੱਤਰ ਗੁਟਕਾ ਸਾਹਿਬ ਪਕੜ ਕੇ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਹਰ ਪ੍ਰਕਾਰ ਦਾ ਕਰਜ਼ਾ ਮਾਫ਼ ਕਰਾਂਗੇ। 1,500 ਤੋਂ ਜ਼ਿਆਦਾ ਸਰਕਾਰੀ ਆਂਕੜੇ 'ਚ 17-19 ਤੱਕ ਕਿਸਾਨ ਮਰ ਗਏ। ਚਲੋ, ਰਾਣਾ ਬਲਜੀਤ ਸਿੰਘ ਚਹਿਲ, ਇਹ ਸਟੇਟ ਦੀ ਪੋਲਿਟਿਕਸ ਹੈ, ਉਸ ਨੂੰ ਵੀ ਟੱਚ ਕਰਨਾ ਚਾਹੁੰਦੇ ਹੋ, ਉਸ ਨੂੰ ਵੀ ਹਿੱਟ ਕਰਨਾ ਚਾਹੁੰਦੇ ਹੋ। ਰਾਣਾ ਬਲਜੀਤ ਸਿੰਘ ਚਹਿਲ, ਕਿਸਾਨਾਂ ਦੇ ਮਸਲੇ ਤੁਸੀਂ ਵੀ ਨਹੀਂ ਸੋਰਟ ਆਊਟ ਕਰ ਸਕੇ, ਤੁਹਾਡੇ 'ਤੇ ਇਲਜ਼ਾਮ ਹੈ ਇਹ, ਤੁਸੀਂ ਪੂਰਨ ਕਰਜ਼ਾ ਮਾਫ਼ੀ ਕਹੀ ਸੀ, ਤੁਸੀਂ ਉਹ ਪੂਰਾ ਨਹੀਂ ਕਰ ਸਕੇ ਆਪਦਾ ਵਾਅਦਾ, ਤੁਸੀਂ ਕਿਸਾਨਾਂ ਦੇ ਹਿੱਤ ਦੀ ਗੱਲ ਕਿਵੇਂ ਕਰ ਲਓਗੇ? ਦੇਖੋ KP ਸਿੰਘ ਜੀ, ਸਭ ਤੋਂ ਪਹਿਲੀ ਗੱਲ ਤਾਂ ਮੈਂ ਕਲੀਅਰ ਕਰਦਾ ਇਹਨਾਂ ਨੂੰ, ਜਿਹੜੀ ਗੁਪਤਾ ਸਾਹਿਬ ਦੀ ਗੱਲ ਕਰਦੇ ਆ, ਮੈਂ ਉਸ ਗੱਲ ਤੋਂ ਬਿਲਕੁਲ ਨਹੀਂ ਮਨ ਕਰਾਉਂਦਾ ਕਿ ਕੈਪਟਨ ਸਾਹਿਬ ਨੇ ਗੁਪਤਾ ਸਾਹਿਬ ਦੀ ਸਹੁੰ ਖਾਧੀ ਸੀ, ਬਟ ਉਹ ਜਿਹੜੀ ਗੁਟਕਾ ਸਾਹਿਬ ਦੀ ਸਹੁੰ ਸੀ ਉਹ ਨਸ਼ੇ ਨੂੰ ਲੈ ਕੇ ਸੀਗੀ, ਕੋਈ ਕਰਜ਼ਾ ਮਾਫ਼ ਕਰਨ ਨੂੰ ਨਹੀਂ ਸੀ। ਇਹ ਥੋੜਾ ਜਿਹਾ ਆਪਦਾ ਧਿਆਨ ਨਾਲ ਦੇਖ ਲਓ, ਵੀਡੀਓ ਵੀਡੀਓ ਖੋਲ ਲਓ ਜੇ ਕਿਤੇ ਚੱਲਦੀ। ਤੇ ਦੂਜੀ ਗੱਲ,
ਇਹ ਗੱਲ ਕਰ ਰਹੇ ਜੀ ਅਸੀਂ ਕਿਸਾਨ ਦਾ ਬੜਾ ਫਾਇਦਾ ਕਰਦੇ ਹਾਂ। ਕਿਸਾਨ ਦਾ ਫਾਇਦਾ ਜੇ ਕਰਦੇ ਆ ਕਿਸਾਨ ਦੀ ਉੱਥੇ ਪਾਰਲੀਮੈਂਟ ਲੱਗੀ ਆ ਉੱਥੇ ਜਾ ਕੇ ਦੱਸਣ। ਕਿਸਾਨ ਤਾਂ ਇਹਨਾਂ ਨੂੰ ਖੁੱਲ੍ਹੇਆਮ ਇਹ ਗੱਲ ਕਹਿ ਰਿਹਾ ਵੀ ਸਾਡੀ ਪਾਰਲੀਮੈਂਟ ਇੱਥੇ ਲੱਗੀ ਆ, ਸਾਡੇ ਸਾਹਮਣੇ ਆ ਕੇ ਬੈਠੋ, ਸਾਡੇ ਨਾਲ ਸਵਾਲ ਜਵਾਬ ਕਰੋ, ਸਾਨੂੰ ਦੱਸੋ ਵੀ ਸਾਡੇ ਫਾਇਦੇ ਲਈ ਕੀ ਕਰ ਰਿਹਾ। ਦਰਅਸਲ ਜਿਹੜਾ ਹੈ ਨਰਿੰਦਰ ਮੋਦੀ ਸਾਰੀ ਕਿਸਾਨੀ ਨੂੰ ਅੰਬਾਨੀਆਂ ਦੇ ਹੱਥ ਵਿੱਚ ਦੇਣਾ ਚਾਹੁੰਦਾ, ਉਸ ਲਈ ਕਿਸਾਨ ਆਪਣੀ ਜਦੋਜਹਿਦ ਕਰ ਰਿਹਾ। ਤੇ ਕੈਪਟਨ ਅਮਰਿੰਦਰ ਸਿੰਘ ਨੇ ਇਸ ਕਿਸਾਨ ਦੀ ਵੱਡੀ ਲੜਾਈ ਲਈ ਪੰਜਾਬ ਦੇ ਵਿੱਚ ਸ਼ੁਰੂ ਤੋਂ ਹੀ ਕਿਸਾਨ ਦੇ ਨਾਲ ਖੜੇ ਆ। ਜਦੋਂ ਕਿਸਾਨ ਪ੍ਰੋਟੈਸਟ ਕਰ ਰਹੇ ਸੀਗੇ ਉਦੋਂ ਅਮਿਤ ਸ਼ਾਹ ਜੀ ਨੇ ਕਿਹਾ ਕਿ ਜੀ ਕੋਵਿਡ ਦੀਆਂ ਰਿਸਟ੍ਰਿਕਸ਼ਨਸ ਖਰਾਬ ਹੁੰਦੀਆਂ, ਇਸ ਗੱਲ ਕਰਕੇ ਕਿਸਾਨਾਂ ਤੇ ਪਰਚੇ ਕਰੋ। ਪਰ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਵੀ ਕਿਸਾਨ ਕੋਰੋਨਾ ਨਾਲ ਮਰਦਾ ਮਰ ਜੇ, ਪਰ ਕਿਸਾਨ ਦੂਜੇ ਪਾਸੋਂ ਵੀ ਤੁਸੀਂ ਉਹਦੀ ਮਰਨ ਦੀ ਤਿਆਰੀ ਕਰ ਰੱਖੀ ਹੈ। ਭਾਜਪਾ ਦਾ ਜਿਹੜਾ ਦੁਗਲਾ ਚਿਹਰਾ ਹੈ ਲੋਕਾਂ ਦੇ ਸਾਹਮਣੇ ਆ। ਮੇਰੇ ਵੀਰ ਨੂੰ ਵੀ ਮੈਂ ਬੇਨਤੀ ਕਰਦਾ ਜੇ ਇਹਨੂੰ ਵੀ ਕੋਈ ਫਾਇਦੇ ਲੱਗਦੇ ਆ ਨਾ, ਮੈਂ ਇਹਦੇ ਨਾਲ ਚੱਲਦਾ, ਸਿੰਘੂ ਬਾਰਡਰ ਤੇ ਆਪ ਜਾ ਕੇ ਦੱਸ ਦੇ ਉੱਤੇ। ਠੀਕ ਹੈ ਸਰੀਨ ਸਾਹਿਬ, ਤੁਸੀਂ ਕਿਸਾਨਾਂ ਦੇ ਅੱਗੇ ਜਾ ਕੇ ਗੱਲ ਕਰ ਸਕਦੇ ਹੋ, ਜਿਹੜੀ ਗੱਲ ਮਿਸਟਰ ਰਾਣਾ ਚਹਿਲ ਤੁਹਾਨੂੰ ਕਹਿ ਰਹੇ ਆ ਕਿ ਉੱਥੇ ਜਾ ਕੇ ਤੁਸੀਂ ਕਿਸਾਨਾਂ ਦੀ ਸੰਸਦ ਦੇ ਅੱਗੇ ਗੱਲ ਕਹਿ ਦਿਓ ਵੀ ਆਹ ਭਾਈ ਫਾਇਦੇ ਹੈਗੇ ਆ, ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਅਸੀਂ ਤੁਹਾਨੂੰ ਦੱਸਣਾ ਆ ਸੱਚ ਕੀ ਆ। ਸਾਡੀ ਸਰਕਾਰ ਇਸ ਸਰਕਾਰ ਦੀ ਗੱਲ ਹੈ, ਜਿੱਦਣ ਸਰਕਾਰ ਤੈਅ ਕਰ ਦੇਗੀ ਨਾ ਉਦਣ ਅਸ਼ੋਕ ਸਰੀਨ ਵਰਗੇ ਹਜ਼ਾਰਾਂ ਜਾਣਗੇ। ਸਰਕਾਰ ਤਾਂ ਉਹਨਾਂ ਲਈ ਖੜੀ ਹੈ ਸਰਕਾਰ, ਹੁਣ ਗੱਲ ਤਾਂ ਇਹ ਹੈ ਕਿ ਅਸੀਂ ਜਾਣਾ ਹੈ ਜਾਂ ਨਹੀਂ ਜਾਣਾ। ਇਹ ਤਾਂ ਐਵੇਂ ਗੱਲਾਂ ਵਰਗਲਾਉਣ ਵਾਲੀਆਂ ਕਰਦੇ ਆ। ਕਾਂਗਰਸ ਪਾਰਟੀ ਕੋਲ ਅਧਿਕਾਰ ਹੀ ਖੋ ਚੁੱਕੀ ਹੈ ਕਿਸਾਨਾਂ ਦੀ ਗੱਲ ਕਰਨ ਦਾ। ਚਲੋ ਠੀਕ ਠੀਕ, ਅਕਾਲੀ ਦਲ ਕੋਲ ਹੈਗਾ, ਅਕਾਲੀ ਦਲ ਕੋਲ ਇੱਕ ਮਿੰਟ ਸਰੀਨ ਸਾਹਿਬ, ਅਕਾਲੀ ਦਲ ਕਰ ਸਕਦੀ ਹੈ ਗੱਲ ਕਿਸਾਨਾਂ ਦੀ, ਕਾਂਗਰਸ ਤਾਂ ਨਹੀਂ ਕਰ ਸਕਦੀ। ਅਕਾਲੀ ਦਲ ਆਪਣਾ ਪਕਸ਼ ਰੱਖੀ ਰਹੀ ਹੈ। ਨਹੀਂ ਨਹੀਂ ਸਰੀਨ ਸਾਹਿਬ, ਤੁਸੀਂ ਕਾਂਗਰਸ, ਨਹੀਂ ਨਹੀਂ ਸਰੀਨ ਸਾਹਿਬ ਇੱਕ ਮਿੰਟ ਸਰ ਸੁਣ ਤਾਂ ਲਓ ਨਾ ਸਰੀਨ ਸਾਹਿਬ, ਸਰੀਨ ਸਾਹਿਬ ਆਪਾਂ ਗੁੱਸਾ ਕਿਉਂ ਕਰ ਜਾਂਦੇ ਸਰ, ਆਪਾਂ ਗਲਤ ਸੁਣ ਲਿਆ ਕਰੋ ਨਾ, ਤੁਸੀਂ ਇੱਕ ਮਿੰਟ ਸਰ ਸੁਣ ਤਾਂ ਲਓ ਸਰੀਨ ਸਾਹਿਬ, ਇੱਕ ਮਿੰਟ ਸੁਣੋ ਤੁਸੀਂ ਨਾ ਸਰੀਨ ਸਾਹਿਬ ਸੁਣੋ, ਤੁਸੀਂ ਕਾਂਗਰਸ ਦਾ ਸਰਟੀਫਿਕੇਟ ਵੰਡਤਾ ਵੀ ਇਹ ਕਿਸਾਨਾਂ ਦੀ ਹਿੱਤ ਦੀ ਗੱਲ ਨਹੀਂ ਕਰ ਸਕਦੇ, ਅਕਾਲੀ ਦਲ ਕਰ ਸਕਦਾ ਕਿ ਨਹੀਂ ਕਰ ਸਕਦਾ, ਕਿ ਸਰਟੀਫਿਕੇਟ ਦੇਣਾ ਨਹੀਂ ਅਕਾਲੀ ਦਲ ਨੂੰ? ਅਕਾਲੀ ਦਲ ਤਾਂ ਮੈਡਮ ਬਾਦਲ, ਵੱਡੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ, ਇਹਨਾਂ ਨੇ ਤਾਂ ਖੁਦ ਕਿਹਾ ਸੀ ਕਾਨੂੰਨ ਬਹੁਤ ਵਧੀਆ। ਅੱਛਾ, ਕੱਲ ਰਵਨੀਤ ਬਿੱਟੂ ਜੀ ਔਰ ਇਹਨਾਂ ਦੀ ਤੁਸੀਂ ਗੱਲ ਸੁਣੀ ਹੋਣੀ ਹੈ, ਅੱਜ ਕਾਨੂੰਨ ਮਾਰੇ ਕਿਉਂ ਹੋ ਗਏ? ਤੁਸੀਂ ਸਵਾਗਤ ਕਰਦੇ ਹੋ ਰਵਨੀਤ ਬਿੱਟੂ ਤੇ ਹਰ ਸਿੰਘ ਕੋ ਬਾਦਲ, ਜਿਹੜੀ ਬਹਿਸ ਹੋਈ ਉਹਦਾ ਸਵਾਗਤ ਕਰਦੀ ਬੀਜੇਪੀ? ਨਹੀਂ, ਅਸੀਂ ਹਰ ਤਰ੍ਹਾਂ ਦੀ ਲੜਾਈ ਦਾ ਵਿਰੋਧ ਕਰਦੇ ਹਾਂ। ਇਹ ਬਹਿਸ ਇਹਨਾਂ ਨੂੰ ਬਾਹਰ ਨਹੀਂ ਕਰਨੀ ਚਾਹੀਦੀ ਦਿਖਾਵੇ ਦੀ, ਚਲੋ ਇਹਨਾਂ ਨੂੰ ਅੰਦਰ ਗੱਲ ਕਰਨੀ ਚਾਹੀਦੀ ਹੈ। ਠੀਕ ਠੀਕ ਠੀਕ, ਅੰਦਰ ਅੰਦਰ ਗੱਲ ਨਹੀਂ, ਗੱਲ ਨਹੀਂ ਹੋ ਰਹੀ। ਠੀਕ ਠੀਕ, ਅਰਸ਼ੀ ਸਿੰਘ ਕਲੀਅਰ, ਤੁਸੀਂ ਤਾਂ ਨਾਲ ਸੀਗੇ ਜਦੋਂ ਇਹ ਆਰਡੀਨੈਂਸ ਬਣੇ ਆ, ਜਦੋਂ ਬਿੱਲ ਬਣਨ ਤੱਕ ਦੀ ਪ੍ਰਕਿਰਿਆ ਤੱਕ ਤੁਸੀਂ ਨਾਲ ਸੀਗੇ। ਅਰਸ਼ੀ ਕਲੀਅਰ, ਹੱਕ ਤੁਹਾਡਾ ਵੀ ਨਹੀਂ ਬਣਦਾ ਕਿਸਾਨਾਂ ਦੀ ਗੱਲ ਕਰਨ ਦਾ, ਇਹ ਬੀਜੇਪੀ ਕਹਿ ਰਹੀ ਹੈ। ਨਹੀਂ ਕੇਪੀ ਜੀ, ਦੇਖੋ ਗੱਲ ਇਹ ਹੈਗੀ ਹੈ ਵੀ ਅੱਜ ਲੋਕਾਂ ਨੂੰ ਇਹ ਸਪਸ਼ਟ ਹੋ ਗਿਆ ਕਿ ਜਿਹੜੀ ਸਰਕਾਰ, ਲੱਖਾਂ ਲੋਕ ਦਿੱਲੀ ਦੇ ਬਾਰਡਰ ਤੇ ਬੈਠੇ ਨੇ, 550 ਤੋਂ ਉੱਤੇ ਸ਼ਹੀਦੀਆਂ ਹੋ ਗਈਆਂ, ਜਿਹੜੀ ਸਰਕਾਰ ਅੱਜ ਸੁਣਨ ਨੂੰ ਤਿਆਰ ਨਹੀਂ, ਤੇ ਸ਼੍ਰੋਮਣੀ ਅਕਾਲੀ ਦਲ ਦੇ 2 MP ਸੀ, ਅਸੀਂ 3 ਮਹੀਨੇ ਲੜਾਈ ਲੜਦੇ ਰਹੇ ਔਰ ਇਹਨਾਂ ਨੇ ਸਾਡੇ ਨਾਲ ਵੀ ਵਿਸ਼ਵਾਸਘਾਤ ਕੀਤਾ, ਜੋ ਵਾਅਦਾ ਕੀਤਾ ਸੀ ਕਿ ਜਿੰਨੇ ਖਦਸ਼ੇ ਦੇ ਦੂਰ ਕੀਤੇ ਬਿਨਾਂ ਕਾਨੂੰਨ ਨਹੀਂ ਲਿਆਂਦੇ ਜਾਣਗੇ ਔਰ ਇਹਨਾਂ ਨੇ ਟੇਬਲ ਕੀਤੇ। ਸੋ ਸ਼੍ਰੋਮਣੀ ਅਕਾਲੀ ਦਲ ਆਪਣੀ ਜ਼ੁਬਾਨ ਦੀ ਪੱਕੀ ਪਾਰਟੀ, ਅਸੀਂ ਪਹਿਲਾਂ ਹੀ ਕਹਿੰਦਾ ਸੀ ਕਿ ਅਗਰ ਕੋਈ ਐਸਾ ਕਦਮ ਚੱਕਣਗੇ ਤਾਂ ਅਸੀਂ ਅਲਾਇੰਸ ਵੀ ਛੱਡਾਂਗੇ, ਵਜ਼ੀਰੀ ਵੀ ਛੱਡਾਂਗੇ ਔਰ ਅਸੀਂ ਛੱਡਤੀ। ਗੱਲ ਅੱਜ ਕੀ ਹੈ, ਜੋ ਮੇਰੇ ਬੀਜੇਪੀ ਦੇ ਪ੍ਰਵਕਤਾ ਕਹਿੰਦੇ ਨੇ, ਇਹ ਕਹਿੰਦੇ ਨੇ ਕਿ ਜਿਹੜਾ ਸੁੱਤਾ ਉਹਨੂੰ ਜਗਾਇਆ ਜਾ ਸਕਦਾ, ਜਿਹੜਾ ਮਚਲਾ ਹੋ ਜੇ, ਤਾਂ ਮੈਨੂੰ ਲੱਗਦਾ ਅੱਜ ਦੇ ਦੌਰ ਦੇ ਵਿੱਚ ਇਹ ਚੀਜ਼ ਨਰਿੰਦਰ ਮੋਦੀ ਦੇ ਉੱਤੇ ਢੁਕਦੀ ਹੈ ਕਿ ਜਿਹੜਾ ਮਚਲਾ ਹੋ ਜੇ ਉਹਨੂੰ ਨਹੀਂ ਜਗਾਇਆ ਜਾ ਸਕਦਾ, ਕਿਉਂਕਿ ਜਿਹੜੇ ਕਾਨੂੰਨਾਂ ਨੂੰ ਬੀਜੇਪੀ ਆਪ ਕਹਿੰਦੀ ਹੈ ਕਿ ਸਾਰੀਆਂ ਸੋਧਾਂ ਕਰ ਲਓ, ਖਾਲੀ ਡੱਬੇ ਰਹਿਣ ਦਿਓ, ਇਹ ਕਹਿੰਦੇ ਨੇ ਅਸੀਂ 2 ਸਾਲ ਤੱਕ ਹੋਲਡ ਕਰਨ ਨੂੰ ਤਿਆਰ ਹਾਂ, ਉਹਨੂੰ ਵਾਪਸ ਲੈਣਾ ਤਾਂ ਫਿਰ ਮਚਲੇ ਹੋਣ ਵਾਲੀ ਗੱਲ ਹੈ ਨਾ, ਕਿ ਅਸੀਂ ਵਾਪਸ ਨਹੀਂ ਲੈਣਾ ਚਾਹੁੰਦੇ, ਨਹੀਂ ਇਹ ਜਵਾਬ ਦੇਣ। ਠੀਕ ਹੈ, ਮੈਂ ਮੰਨ ਚੁੱਕੇ ਨੇ ਕਿ ਸਾਰਾ ਕਾਨੂੰਨ ਗਲਤ ਹੈ, ਨਵਾਂ ਬਣਾ ਲਓ, ਤਾਂ ਫਿਰ ਇੰਨੀ ਅੜੀ ਕਿਸ਼ਤੀ ਦੀ ਮੈਂ ਗੱਲ ਕਹਿਣਾ ਕਿ ਡੈਮੋਕ੍ਰੇਸੀ ਦੇ ਵਿੱਚ ਕੋਰਸ ਕਰੈਕਸ਼ਨ ਕੋਈ ਮਾੜੀ ਗੱਲ ਨਹੀਂ ਹੁੰਦੀ, ਜੇ ਕੋਈ ਗਲਤੀ ਹੋ ਗਈ ਤਾਂ ਉਹ ਤੋਂ ਪਿੱਛੇ ਹਟ ਜਾਓ, ਕਿਉਂਕਿ 550 ਸ਼ਹੀਦੀਆਂ ਆਜ਼ਾਦ ਭਾਰਤ ਦੇ ਵਿੱਚ ਇੰਨੇ ਸ਼ਾਂਤਮਈ ਅੰਦੋਲਨ ਦੇ ਵਿੱਚ ਇਹ ਪਹਿਲਾ ਐਗਜ਼ਾਮਪਲ ਹੈ ਜਦੋਂ ਐਡੇ ਵੱਡੇ ਸ਼ਹੀਦੀਆਂ ਕਿਸੇ ਆਜ਼ਾਦੀ ਤੋਂ ਬਾਅਦ ਹੋਈਆਂ ਨੇ, ਸੋ ਇਹ ਚੀਜ਼ ਇਹਨਾਂ ਨੂੰ ਸੋਚਣੀ ਚਾਹੀਦੀ। ਕਲੀਅਰ ਸਾਹਿਬ, ਜਿਹੜੀ ਸਲਾਹ ਤੁਸੀਂ ਬੀਜੇਪੀ ਨੇ ਦਿੱਤੀ ਹੈ ਵੀ ਗਲਤੀ ਹੋ ਗਈ ਤੇ ਪਿੱਛੇ ਹਟ ਜਾਣਾ ਚਾਹੀਦਾ, ਕਰੈਕਸ਼ਨ ਕਰ ਲੈਣੀ ਚਾਹੀਦੀ ਹੈ, ਅਕਾਲੀ ਦਲ ਨੇ ਵੀ ਕਰੈਕਸ਼ਨ ਕੀਤੀ ਹੈ? ਅਕਾਲੀ ਦਲ ਨੇ ਕਰੈਕਸ਼ਨ ਨਹੀਂ ਕੀਤੀ, ਅਕਾਲੀ ਦਲ ਨੇ ਆਪਣੀ ਗੱਲ ਜੋ ਕਹੀ ਸੀ ਕਿ ਜਿੰਨਾ ਚਿਰ ਕਿਸਾਨਾਂ ਦੇ ਖਰਚੇ ਦੂਰ ਨਹੀਂ ਹੁੰਦੇ, ਕਾਨੂੰਨ ਨਾ ਲਿਆਏ ਜਾਣ, ਜੇ ਲਿਆਓਗੇ ਤਾਂ ਅਸੀਂ ਵੋਟ ਉਲਟ ਪਾਵਾਂਗੇ, ਵਜ਼ੀਰੀ ਛੱਡਾਂਗੇ ਤੇ ਅਲਾਇੰਸ ਛੱਡਾਂਗੇ, ਅਸੀਂ ਉਹ ਕੰਮ ਕੀਤਾ। ਚਲੋ, ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ।
निशाने ते केड़ी सरकार है, सवाल वड्डा ही है। वापस आ रहे देश दीआं विरोधी धिरां दे किसानां नूं हमायत नाल किस नूं की हासिल। डाक्टर करण सर, मैं एक मिनट तुहाडा लाऊंगा। राहुल गांधी ने एक ट्वीट किया, मैं पढ़ के तुहानूं सुना दिंदा। चोला मिट्टी का, मिट्टी तालाब की, तालाब हमारे दो का, बैल हमारे दो का, हल हमारे दो का, हल की मूठ पर हथेली किसान की, फसल हमारे दो की, कुआं हमारे दो का, पानी हमारे दो का, खेत खलिहान हमारे दो के, पीएम हमारे दो के, फिर किसान का क्या, किसान के लिए हम हैं। डाटा कर समझ आई सर, की कह रहे की कहना चाह रहे राहुल गांधी? तेजी नाल पढ़िया, खैर चलो मोटी गल यही है भी वह कह लगे, कोशिश ये करी है इन्होंने भी जल जमीन ते जंगल ते मिट्टी ये तो बिना साडा चल नहीं सकता ते इनू खत्म किया जा रहा है। वड्डी गल जिहड़ी इहदे च मैं के पी सिंह जी कहना चाहना वह यह है कि अज साडे देश नूं जिहड़ा संकट है उहदे च इक असीं ईवन हाई कोर्ट च सुप्रीम कोर्ट च असीं स्टैंड लाए ने। जे कितें सानूं क्वेश्चन करिया कि तुसीं पहला आ फैसला करो, अकाली सरकार वेले भी मैं रहा ते कांग्रेस सरकार वेले भी रहा, जे कितें करैक्शन करिए जे सुप्रीम कोर्ट ने जां हाई कोर्ट ने सानूं सवाल करे भी किवें तुसीं बाद च बदलता, असीं कहा जी सानूं अधिकार है, जे सब तो कोई सानूं नज़रसानी च लगे आ कि सब तो यह गलत फैसला हो गया तो उहनूं असीं बदल सकदे आ, ये सरकार कोल सॉवरन पावर है ते असीं बदल लिया ते उह असीं जित्तिया कई सौ तरह जिहड़े दूजे धिरां ने रेज़ करे ने। सो अज सरकार जिद ते अड़ी हुई है, सरकार नूं इह पता है कि संविधानक तौर दे उत्ते सरकार कोले कोई अधिकार नहीं तिन्ने कानून बनाउंदा। नहीं एक डाक्टर जिहड़ी गल तुसीं कह रहे सर इहदे थोड़ा मैनूं ऐड ऑन कर लैण दो। तुसीं पहलां वी इह सवाल कीता सीगा सुप्रीम कोर्ट वाला कि उत्थे स्टे कीते सुप्रीम कोर्ट ने, सर सुप्रीम कोर्ट आपदी भूमिका उस तरीके नाल निभा पा रहा इन्हां मामलिआं ते जां नहीं? क्योंकि सर एक कमेटी का गठन होया सीगा, उहदी रिपोर्ट का की बनिआ, सुप्रीम कोर्ट की भूमिका का की सवाल है सर, यह सवाल भी होने चाहिए डाक्टर करके, क्यों नहीं पुछे जा रहे? नहीं मैं कहना भी सुप्रीम कोर्ट नूं जे असीं आखांगे फिर पार्लीमेंट की लोड़ है, फिर साडे एग्जैक्टिव की लोड़ है, फिर पोलीटिकल एग्जैक्टिव की लोड़ है, फिर कैबिनेट कादे वास्ते होनी चाहिए है? जे सारे फैसले ही जां सुप्रीम कोर्ट ने करने ने जां फौज ने करने ने फिर बाकी कादे वास्ते ने? यह नहीं है मैं इस गल दे हक च नहीं हाँ, बल्कि सुप्रीम कोर्ट च जिहड़ा केस लिजाया गया सी उह सरकार दे ही बंदे लैके गए सी, किसान तां कहिंदे नहीं सी वी सुप्रीम कोर्ट जाओ, यह मामला सुप्रीम कोर्ट वाला है नहीं उस तरीके नाल। मैं भी एक चिट्ठी लिखी सी सुप्रीम कोर्ट दे चीफ जस्टिस साहब नूं, उह PIL वास्ते कंसिडर भी हुई पर उहनूं PIL दे जिद्दां दी मेरी जो भी मैं लिखिया उहनां ने समझिया भी PIL नहीं इहदी बन सकदी, उदों मैनूं जवाब भी आया कि PIL नहीं बन सकदी, पहलां जवाब आया कि असीं PIL कमेटी नूं भेजी है जिहड़ी PIL हुण उहदे च जिहड़ी गल जिहड़ी समझण दी सानूं लोड़ है, जिहड़ी चीज़ दा मेरे कोल अधिकार ही नहीं है, सारा कुछ बदलण नूं तैयार ने च कोई शक नहीं है, तुसीं कह भी दित्ता है कि जी आह भी बदल दिंदे आह भी बदल दिंदे आ। ठेका खेती बारे 8 नंबर एंट्री च स्पष्ट लिखे है कि सारे ठेके सांझी सूची थले दिते जा सकते ने बट नॉट इनकलूडिंग एग्रीकल्चर लैंड, जो उहदे ते रोक दा ठेका खेती दा कानून 33 दे अंदर बना के दित्ता, उस सूची दे अंदर ठेका खेती बनाउणा रोक है संविधान ने कि उहदे च बना के में दित्ता, यह कोई जवाब देवे भी उहदे जद रोक तां किसे गल नूं रोक लाउण दे बावजूद बनाया तां एदू वड्डी संविधान दी बेपत्ती नहीं करी जाईए? जिहड़ा सवाल तुसीं चक रहे हो सर, ये जिहड़ियां सारियां विरोधी धिरां जिहड़ियां उत्थे किसानां कोल वी जांदियां वी पईआं, सर इह फैडरल स्ट्रक्चर दा सवाल खड़ा करदियां पईआं कि नहीं? देखो गल यह है पार्शली करदियां ने, पूरी तरह नहीं करदियां, जे कितें अकाली दल जिवें इन्हां ने कमेटी बनाई सी प्रेम चंदू माजरे दे अंडर, जे कितें 6 महीने पहला जिद्दे वजीरी छड्डी सी उदे नंगे धड़ लड़ना शुरू कर दिंदा इस गल दे उत्ते, अज्ज इन्हां दी पोजीशन ही कितें कितें जानी सी पंजाब च, क्योंकि सारे सूबे दुखी ने आ हुण उदू बाद, क्योंकि इन्होंने चुकया उस तरीके, मैं यही नहीं कहना भी इन्हां दा कोई कसूर है, मैं कहना इन्हां दी आपदी ताकत, क्योंकि होर तां किसे ने चुकना नहीं है, कोऑपरेटिव सोसाइटियां देतियां आ बिजली दी डिस्ट्रीब्यूशन दा देता चंडीगढ़ दी गल्लां असीं कर जां, चंडीगढ़ दे विच नवें ट्रांसमिशन सिस्टम लाए सीगे उहनूं ठेके ते दित्ता जा रिहा है, इदां ही मंडियां नूं ठेके ते दित्ता जाएगा, नवां लाउणा दा, बल्कि मैं इह कहना भी पहिलां सारा कुछ डाल उहदे उत्ते पैसा ਉਹਨੂੰ ਅਪਗ੍ਰੇਡ ਕਰ ਦੋ ਫਿਰ ਦੂਜੇ ਨੂੰ ਫੜਾ ਦੋ ਵਿਆਹ ਚੱਲ ਠੀਕ ਠੀਕ ਔਰ ਸਸਤੇ ਭਾਅ ਚ ਫੜਾ ਦੋ, ਇਹਦਾ ਬਹੁਤ ਤਰੀਕਾ ਬਣਿਆ ਹੋਇਆ ਹੈ ਚਲੋ ਇਹਨਾਂ ਨੂੰ ਦੇਣ ਦਾ ਠੀਕ ਠੀਕ ਹੈ, ਇਹ ਜਿਹੜੇ ਕਾਨੂੰਨ ਨੇ ਇਹਨਾਂ ਦਾ ਵੱਡਾ ਸਵਾਲ ਹੈ ਇੰਨੇ ਸੈਂਸ਼ਨ ਗੁੜਸ ਦੇ ਉੱਤੇ ਔਰ ਪਾਰਲੀ ਜਿਹੜੀ ਕੌਨਸਟੀਟਿਊਂਟ ਅਸੈਂਬਲੀ ਹੈ, ਇਹ ਵਕੀਲ ਸਾਹਿਬ ਬੈਠੇ ਨੇ ਕਲੇਰ ਸਾਹਿਬ, ਅਸ ਕੌਨਸਟੀਟਿਊਂਟ ਅਸੈਂਬਲੀ ਦੀਆਂ ਬਹਿਸਾਂ ਪੜ੍ਹ ਲਓ 369 ਆਰਟੀਕਲ ਤੇ, ਉਹ ਪਾਵਰ ਤਾਂ ਦਿੱਤੀ ਗਈ ਸੀ ਇਸ ਵਾਸਤੇ ਕਿ ਤੁਸੀਂ ਜ਼ਖੀਰੇਬਾਜ਼ੀ ਰੋਕਣੀ ਹੈ, ਲੋਕਾਂ ਨੂੰ ਵਸਤਾਂ ਠੀਕ ਪਾ ਦੇ ਉੱਤੇ
उपलब्धता यकीनी बनानी है, भा आसमानी ना चढ़ जान, काला बाजारी ना हो, ठीक है। ने उल्टा करता, चलो वो तो इन्हें पावर ही नहीं दी, ठीक ठीक जेडे पावर कॉन्स्टिट्यूएंट असेंबली ने नहीं दी वो इन्होंने एक्सरसाइज कर ली, फिर पक्की कर सकते हैं। क्लियर साहब जेडे डॉक्टर साहब तुहानू कानून समझा रहे, तुहानू पता भी होगा। क्लियर साहब सवाल यह है कि अकाली दल की जी ताकत सी वो ताकत में अकाली दल वर्तन में पिछे रह गया, बाकी बाकी धिरों का सवाल तो बाद पूछा जाऊगा। श्रोमणी अकाली दल हमेशा संघी ढांचे की गल करता सीगा, तो हुण श्रोमणी अकाली दल तो सवाल पिछे लगातार उठते रहे कि शंभू बार्डर टप्पदे ही संघी ढांचा भुल जाता अकाली दल। सर हुण तां याद कर लो क्लियर साहब, हुण तां छड़ चुके तुसीं केंद्र सरकार नूं। नहीं के पी जी, पहली गल है कि अकाली दल ने फैडरलिज्म की गल करनी कदे नहीं छड़ी, और ना ही कोई शंभू बॉर्डर तो इधर ना ही शंभू बॉर्डर तो उधर, और अगर अकाली दल मौका प्रस्ती की राजनीति करता तो अज अकाली दल जिहड़ी लकीर दे सही पासे खड़ा तो खड़ा ना होंदा। सो गल अज की है कि सारिया सूबे दे विच जिहड़ियां रीजनल पार्टियां बैठियां हर एक अपनी तरीके की राजनीति सोच रही है। श्रोमणी अकाली दल लगातार इस गल लई काम कर रहा, और ये कोई ये नहीं कि छे महीने जिदा का श्रोमणी अकाली दल ने भाईवाली छड़ी असीं कोशिश नहीं कर रहे, असी लगातार सारिया पार्टियां दे नाल टच आ। और उदो तुसीं देखे होना कि बीबा हरसिमरत कौर बादल दे नाल किन्नियां पार्टियां राष्ट्रपति नूं मिलण गईआं ने। एक बार क्लियर साहब यही यही चीज मैं चाहुंदा तुसीं साफ करो थोड़ी जी, और उहदे नतीजे जल्दी तुहाडे सामने आउण। क्लियर साहब मैं यही चीज चाहुंदा तुसीं साफ करो थोड़ी जी, अकाली दल ने जिहड़े एफर्ट्स कीते है कि तुसीं विरोधी धिरां नूं इकट्ठे करना, रीजनल फोर्सिस नूं इकट्ठे नूं करना, सर किन्नियां धिरां तुहाडे नाल इस वक्त खड़ियां ते उहदे लई किहड़ा मंच है? राष्ट्रपति साहब कोल तुसीं जा के आए हो, तुसीं आप दस्सदे पए हो हर सिंह को बादल की अगवाई के, किन्नियां धिरां उदों गईआं सीगीआं क्लियर साहब, किन्नियां धिरां हुण तुहाडे टच विच हैगीआं? केपी जी तकरीबन जिन्नियां रीजनल पार्टीज ने वह सारिया ही श्रोमणी अकाली दल के टच के ने, और उन्होंने गलबात जारी है, और जी राष्ट्रपति को ऑन रिकॉर्ड है थोड़े सामने है, 10 तो उपर जथेबंदी उदों भी नाल गईआं ने। सो श्रोमणी अकाली दल लगातार उस दिशा के काम कर रहा है जिहदे नतीजे थोड़ा बिल्कुल साफ दिखणगे। अकाली दल कोई इतराज तो नहीं जे कांग्रेस के नाल तुसीं आवाज चुक सको इकट्ठे इस मुद्दे पर, जां इतराज है जां पॉलिटिक्स तुहाडी खराब हुंदी जिहड़ी कांग्रेस के खिलाफ तुसीं शुरू की हुई है पॉलिटिक्स? खेतीबाड़ी का मुद्दा हर अपने तरीके दे नाल विरोध कर रहे, और सारिया पार्टियां तक कहने कि पंजाब के संसद कांग्रेस के बाकी संसदों भी पेगासस के मुद्दे तो हटाउण ते खेती के मुद्दे लड़ाई लड़न, पर कांग्रेस के नाल श्रोमणी अकाली दल कदे भी कोई राजनीतिक पार्टी का अलायंस का प्लेटफॉर्म साझा नहीं करूंगा। ठीक है राणा बलजीत सिंह चहल, अज तस्वीर भी दिखी है कि तुहाडे एमपी ते इन्हां दे एमपी जिहड़े इकट्ठे खड़े सी, हालांकि उहदे विचों मिस्टर बादल है वह मनफी सीगे, उधरों रवनीत बिट्टू हरी मनफी सीगे। राणा बलजीत सिंह चहल तुसीं एक सुर हो सकते हो इस मुद्दे पर या नहीं? मैं यही सवाल अकाली दल नूं कीता, यही तुहानूं कर रहा। देखो के पी सिंह जी, सब तो पहली तो गल है शायद कल सब तो पहला जंतर मंत्र के उपर गए सी दीपेंद्र हुड्डा ते प्रताप सिंह बाजवा गए सी, उत्थे भी उन्होंने एक गल की सी कि जिहड़ा किसानी का मुद्दा जो रवनीत बिट्टू का एक सवाल नूं लैके किसी कॉरस्पोंडेंट ने उन्होंने पूछा सी कि जी कल आ कुछ हुई बहसबाजी, तो उन्होंने एक गल कही सी कि जी एक रवनीत बिट्टू ने जिहड़ा बीबा हरसिमरत कौर बादल नूं इह गल आख्या सी कि जी तुसीं करन वेले कुछ करना सी, बट हुण इदां दा ड्रामा ना करो, बट हुण आ टाइम आ गया भी इन्हां चीजां तों सारियां तों असीं उठ के पंजाब दे किसानां लई एकजुट हो के उस प्लेटफॉर्म ते पहुंच गए जिथे असीं पंजाब दी किसानी नूं बचा सकीए, क्योंकि इह जिहड़ी किसानी आ जे सारे इकट्ठे रल के किसानां दे पिछे खड़ के लड़ाई लड़नगे फिर ये मोदी ढाया जाणा, अदरवाइज बड़ी मुश्किल लड़ाई है। जे सट दे उत्ते मोदी अड़िया ਜਾ ਬੀਜੇਪੀ ਦੇ ਪ੍ਰਵਕਤਾ ਦੇ ਕਹਿਣਗੇ ਕਿਸਾਨ ਨਹੀਂ ਮਚਲਿਆ ਮੋਦੀ ਮਚਲਿਆ, ਇਹਨੂੰ ਮਚਲਿਆ। ਰਾਣਾ ਬਲਜੀਤ ਸਿੰਘ, ਰਾਣਾ ਬਲਜੀਤ ਸਿੰਘ ਤੁਹਾਡਾ ਏਜੰਡਾ ਕੀ ਹੈ? ਮੋਦੀ ਨੂੰ ਢੋਣਾ ਹੈ ਜਾਂ ਖੇਤੀ ਕਾਨੂੰਨ ਵਾਪਸ ਕਰਾਉਣੇ ਆ? ਪਹਿਲਾਂ ਉਹਦਾ ਏਜੰਡਾ ਸਾਫ਼ ਕਰੋ ਨਾ ਤੁਸੀਂ। ਖੇਤੀ ਕਾਨੂੰਨ ਰੱਦ ਕਰਾਉਣੇ, ਕਿਉਂਕਿ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਲਈ ਮੋਦੀ ਅੜਿਆ ਵੀ ਮੈਂ ਰੱਦ ਨਹੀਂ ਕਰਨੇ। ਹਾਂ ਚਲੋ ਮੈਂ ਇੱਕ ਛੋਟਾ ਹੋਰ ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਸਵਾਲ ਕਿਸਾਨ ਦਾ ਤੇ ਨਿਸ਼ਾਨੇ ਤੇ ਕਿਹੜੀ ਸਰਕਾਰ ਹੈ ਲਗਾਤਾਰ ਅਸੀਂ ਪੁੱਛ ਰਹੇ ਹਾਂ। ਵਾਪਸ ਆ ਰਹੇ ਹਾਂ। ਪੇਟ ਦੀ ਲੜਾਈ ਆਪਾਂ ਲੜ ਰਹੇ ਹਾਂ, ਕਰੋ ਕੁਝ ਕੁਝ ਕਰੋਗੇ ਤਾਂ ਨਹੀਂ ਹੋਊਗਾ, ਨਹੀਂ ਤਾਂ ਆਪਾਂ ਵੀ ਫਿਰ ਕਰਾਂਗੇ। ਇਸ ਸਰਕਾਰ ਦੇ ਪ੍ਰਧਾਨ ਬਾਰੇ ਆਪਣੇ ਕਿਸਾਨਾਂ ਬਾਰੇ ਇਸ ਪ੍ਰਧਾਨ देश दियां विरोधी धिरां दी किसानां नूं हमायत नाल किस नूं की हासिल? सरीन साहब, जिहड़ियां पंजाब दे विच सारियां धिरां एक मंच ते खड़ियां दिखाई दिंदियां पईआं कि असीं किसानां दे मुद्दे ते इकट्ठे हैगे आं, सरीन साहब जे तुसीं बतौर पंजाबी हो के सोचो कि पंजाब नूं इस नाल की नुकसान होण वाला जां की फायदा होण वाला है, उस लहजे नाल जिहड़ी पंजाब दी लीडरशिप है उह केंद्रीय लीडरशिप नाल गल कर सकती है जां तुहाडे कोल उहने अख्तियार ही है नहीं, सिर्फ नाम दे तुसीं इत्थे वर्कर हैगे पार्टी दे? सरीन साहब, तुहाडियां विरोधी धिरां इह वी कहिंदियां
केपी साहब जरा गल पंजाबियों की गल का किया सब पंजाबी है। देखो राजनीति तो हट के भी कुछ साढ़े फर्ज है, असी उस पर भी ध्यान देना है। मैं एक इंडियन एक्सप्रेस का डाटा शेयर कर रहा, सारे मेरे स्रोते मेरे तो सीनियर ने सारे, 10,219 मौत 2016 तो 19 तक इंडियन एक्सप्रेस की अखबार ने लिखा कि किसान किसान चले गए। के पी जी ये सिर्फ 3 साल का डाटा है, असी क्या इस तरह जेडे किसान साढ़े वीर बॉर्डर ते किसान मरे सरकार कहिंदी साडे कोल डाटा ही है नहीं सर, उन्हां दा डाटा भी कदे दस दिया करो ना इत्थे आके। सरीन साहब देखो देखो मैं आपां सवाल मैं इसे ते आ रहा है कि असीं कड़िया भी सिर्फ सत्ता की प्राप्ति दे लड़ी वैर विरोध नहीं कर रहे खाते कई हजार तो ज्यादा किसान है जिन्होंने 27 अरब रुपया उन्होंने खाते सीधा गया डाटे है। असी वैर विरोध करो, ये पोलिटिकल पार्टियां भी विरोध करन, सरकार की नीति का विरोध कर, जो कुछ करना है भारतीय जनता पार्टी के नेतावां ने क्योंकि करनी और कतनी चंतर नहीं है। उजलवा योजना 39 करोड़ बंदियां नूं घर देण दी गल कीती है, उजला योजना च 12 लाख तो ज्यादा सी लोगां नूं सिलंडर दित्ते है, किसानां दे 84 दे जिहड़े दंगे सी उहनां दे कातलां नूं सजा दित्ती है। दंगे नहीं सीगे सरीन साहब, दंगे नहीं सी उह, सरीन साहब दंगे नहीं सीगे उह, सही सीगे जी 84 बेवजह लोग मारे इहनां, दंगे नहीं सीगे सर, सानूं सानूं इही इही सोच बदलण दी जरूरत है सरीन साहब। डाटा कर मैं ये नहीं कह रहा, मैं तो कह रहा हर काम दा इंसाफ दी गल है जिहड़ा भारतीय जनता पार्टी ने पारदर्शिता नाल काम कीता और करदी रहेगी। ठीक है, वो अदालतां काम कर दियां पईआं कि तुहाडी सरकार ने आके करता 84 वाला इंसाफ। मैं डट कर गया, देखो 35 साल 2014 तो पहला तो होया ही नहीं, चलो 14 तो बाद क्यों आया। चलो मैनूं इह दस्सो सरीन साहब, तुहाडे किसे वर्कर ते तुहाडे किसे कारकुन ते केस दर्ज हैगा 84 दा? तुसीं 84 दी गल करनी आ, दर्ज हैगा कोई केस किहदे ते जी? तुहाडे किसे कारकुन ते साडे किसे लीडर ते? हां जी साडे किहड़े लीडर ते दर्ज है? जे साडे लीडर ते दर्ज हुंदा तां हुण नूं सड़कां ते आ जाणा सी कांग्रेस पार्टी। ठीक ठीक है सरीन साहब, ठीक है डट गर्ग, आप डिबेट दूजे पास नहीं लैके जानी जी। डट गर्ग मैंने दसो सर, जिहड़ियां पार्टियां उत्थे किसान संसद च गईयां उन्होंने उत्थे जाके की हासिल होया, ते किसानां लई गईयां उत्थे किसानां नूं की हासिल होया सर? इस तों बाद अगला सवाल करूंगा मैं। देखो गल यह है कि भी जी जब असं देखते हैं ना, जे तो असं ए अपोजिशन देखा भी कलुख तो बिल्कुल गोंद की तरह जुड़ जाए तो मैं लगता भी असं गलत उम्मीद कर रहे होवे। ठीक है, अज अपोजिशन इस गल के उत्ते कट्ठी है, ईवन बीजेपी के विदिन काफ़ी वड्डा सैक्शन इस गल से कट्ठा है, कई तो इन्हों से छड़ रहे हैं पार्टी, जोशी जी एडे वे सीनियर लीडर से उन्होंने छड़े है, तो कि भी किसानों का कोई जो वाजब हल है जरूरी है, पर कानून जिहड़ियां विरोधी पार्टियां ने किसान ने वो इस गलते ने भी तो कानून ही गलत ने और है भी गलत। जिमें एक जो डेटा दिता गया, छोटी जी मैं गल कह किसान दूसरी साइड का, एक यूनिवर्सिटिया की स्टडी से, ये 2016 तक 3 साल का नहीं है, ये उदों वो जे 15 साल के 5 साल कांग्रेस रही थी, 10 साल अकाली बीजेपी सरकार रही थी, सो उस तरीके आप उस डेटे जो जेडे भी तत्थ हो। एक गल मैं कहांगा भी ये गल अकाली दल की मैं सहमत भी हाँ इस गल के उत्ते, असैम्बली दे विचे कट्ठे हुए 115 बंदे MLA पार्टी नहीं ना छड़ के सब कुछ छड़ के कट्ठे होके रेजोल्यूशन पास कराया, गवर्नर साहब कोल गए, कांग्रेस ने उसनू किसी ना किसी तरीके सामभ नहीं सके, क्योंकि जे तुम अपमैनशिप की गेम च पाओगे भी हूँ असी कराया ये तो नैचुरली दूजा क्यों आएगा तो दूजी गल उन्हों का पोलीटल प्लेटफॉर्म तो स्टैंड है, तो गल ठीक भी है, वो क्यों कांग्रेस न साझा करेंगे पोलीटल प्लेटफॉर्म, पर लैजिस्लेचर के अंदर चाहे वह लोकसभा है चाहे वह राज्यसभा है चाहे वह सूबे की विधानसभा है, उन्हें चो कह सकते हैं कि हाँ असं थोड़े ना ये वोट पा सकते हैं, वो पाई है। सो सानू एक गल नूं डिफरेंशिएट करना चाहिए कि पोलीटिकल पार्टी की आपकी आइडियोलॉजी है, पोलीटिकल पार्टी दूजी पोलीटिकल पार्टी नाल छत्ती का अंकड़ा भी हो सकता है,
ਪਰ ਉਹ ਕਿੱਥੇ ਕਿੱਥੇ ਕੋਆਪਰੇਟ ਕਰਦੇ ਨੇ, ਉਹ ਕੋਆਪਰੇਟ ਕਰਨੇ ਬੀਜੇਪੀ ਦੋ ਸੀਗੇ, ਦੋਨੇ ਨਹੀਂ ਆਏ। ਜੇ ਜੇ ਇਦਾਂ ਦੀ ਗੱਲ ਆਪਾਂ ਕਰਦੇ ਹਾਂ, ਹੁਣ ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਉਹਦੇ ਵਿੱਚ ਇਹ ਹੈ ਕਿ ਅੱਜ ਇਹ ਠੀਕ ਹੈ ਕਿਸਾਨ ਅੰਦੋਲਨ ਨੂੰ ਪੋਲੀਟੀਕਲ ਪਾਰਟੀਆਂ ਨੂੰ ਬਾਹਰ ਵੀ ਰੱਖਣਾ ਚਾਹੀਦਾ ਹੈ, ਪੋਲੀਟੀਕਲ ਮੂਵਮੈਂਟ ਲਾਂਚ ਕਰਨੀ ਅੱਜ ਦੇਸ਼ ਨੂੰ ਬਚਾਉਣ ਵਾਸਤੇ ਜ਼ਰੂਰੀ ਹੈ। ਕੋਈ ਜਿੰਨੇ ਮਰਜ਼ੀ ਕਹੀ ਜਾਵੇ ਕਿ ਜੇ ਅਸੀਂ ਦੇਸ਼ ਨੂੰ ਆਹ ਕਰਤਾ ਸੀ ਬਚਾਤਾ, ਫੂਡ ਸਬਸਿਡੀ ਦਾ ਬਜਟ ਕੱਢ ਕੇ ਦੇਖ ਲਓ ਜਿਹੜਾ ਬਜਟ ਰੱਖਿਆ ਸੀਤਾਰਮਨ ਜੀ ਨੇ ਵੱਧਦਾ ਹੈ, ਠੀਕ, ਜਿਹੜੀ ਗੈਸ ਦੀ ਸਬਸਿਡੀ ਉਹਦਾ ਕੱਢ ਕੇ ਦੇਖ ਲਓ, ਜਿਹੜੀ ਯੂਰੀਆ ਦੀ ਸਬਸਿਡੀ ਆ ਉਹਦਾ ਕੱਢ ਕੇ ਦੇਖ ਲਓ, ਜਿਹੜੀ ਨਿਊਟ੍ਰੀਐਂਟ ਫਰਟੀਲਾਈਜ਼ਰ ਦੀ ਸਬਸਿਡੀ ਆ ਉਹਦਾ ਕੱਢ ਕੇ ਦੇਖ ਲਓ, ਉਹ ਬਜਟ ਦੇ ਤਾਂ ਅੰਕੜੇ ਸਾਹਮਣੇ ਪਏ ਨੇ। ਹੁਣ ਜੇ ਉਹ ਅੰਕੜੇ ਸਾਡੇ ਸਾਹਮਣੇ ਪਏ ਨੇ, ਮਨਰੇਗਾ ਦਾ ਕੱਢ ਲਓ 1,13,000 ਕਰੋੜ ਤੋਂ 73,000 ਕਰੋੜ 'ਤੇ ਲਿਆਉਣਾ, ਅਤੇ ਜੇ ਤੁਸੀਂ ਉਹ ਅੰਕੜਿਆਂ ਨੂੰ ਕਹਿੰਦੇ ਹੋ ਵੀ ਨਹੀਂ ਇਹ ਤਾਂ ਠੀਕ ਨਹੀਂ ਹੈਗੇ ਜੀ, ਫਿਰ ਤੁਹਾਡਾ ਬਜਟ ਹੀ ਗਲਤ ਹੈ। ਉਹ ਬਜਟ ਦੇ ਅੰਕੜੇ ਨੇ ਜੋ ਮੈਂ ਬੋਲ ਰਿਹਾ, ਬਜਟ ਦੇ ਅੰਕੜਿਆਂ ਦੇ ਵਿੱਚ ਸਭ ਸਬਸਿਡੀਆਂ ਕੱਟੀਆਂ ਗਈਆਂ ਨੇ, ਚੱਕ ਕੇ ਦੇਖ ਲਓ, ਪੁੱਛੋ ਜਿੱਥੇ ਜਿੱਥੇ ਇਹਨਾਂ ਦੀ ਆਪਦੀ ਉਹ ਸੀਗੀ ਉੱਥੇ ਮਾੜਾ ਮੋਟਾ ਵਧਾਇਆ, ਬਾਕੀ ਜਗ੍ਹਾ ਤੇ ਕੱਟੀਆਂ ਗਈਆਂ ਨੇ, ਮਿਡ ਡੇ ਮੀਲ ਚ ਕੱਟੀ ਗਈ ਹੈ, ਡਾਟਾ ਤੁਹਾਨੂੰ ਲੱਗਦਾ ਕਿ ਕੱਟੀ ਗਈ ਹੈ, ਠੀਕ ਹੈ, ਫੂਡ ਸਬਸਿਡੀ ਚ ਕੱਟੀ ਗਈ ਹੈ, ਫੂਡ ਐਫਸੀਆਈ ਨੂੰ ਕੱਟੀ ਗਈ ਹੈ ਜਿਹੜੇ ਖਰੀਦਣੀ ਸੀ ਫੂਡ, ਸੋ ਇਹ ਜੋ ਬਜਟ ਹੈ ਉਹ ਤੋਂ ਬਾਹਰ ਤਾਂ ਨਹੀਂ ਨਾ ਜਾ ਸਕਦੇ। ਤੁਹਾਨੂੰ ਇਹ ਲੱਗਦਾ ਕਿ ਪੋਲੀਟੀਕਲ ਮੂਵਮੈਂਟ ਹੈ, ਪੋਲੀਟੀਕਲ ਮੂਵਮੈਂਟ ਹੈ ਕਿਸਾਨਾਂ ਦੇ ਹੱਕ ਵਿੱਚ ਲਾਂਚ ਹੋ ਚੁੱਕੀ ਹੈ? ਲਾਂਚ ਤਾਂ ਨਹੀਂ ਹੋ ਚੁੱਕੀ, ਮੈਂ ਕਹਾਂਗਾ ਵੀ ਉਹਦੀ ਸ਼ੁਰੂਆਤ ਹੈਗੀ ਹੈ। ਠੀਕ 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 ਰਾਣਾ ਬਲਜੀਤ ਸਿੰਘ ਚਹਿਲ, ਡਟ ਗਰਗ ਜੋ ਇਸ਼ਾਰਾ ਕਰ ਰਹੇ ਆ, ਤੁਸੀਂ ਸਾਰੀਆਂ ਧਿਰਾਂ ਉਸ ਵੱਲ ਤੁਰਦੀਆਂ ਪਈਆਂ ਪੋਲੀਟੀਕਲ ਮੂਵਮੈਂਟ ਲਾਂਚ ਕਰਨ ਵਾਲੇ ਪਾਸੇ? ਬਿਲਕੁਲ ਜੀ, ਮੇਰੀ ਇੱਕ ਗੱਲ ਸੁਣੋ, ਇਹ ਸਮੇਂ ਦੀ ਲੋੜ ਆ, ਇਸ ਵੇਲੇ ਸਾਰਿਆਂ ਨੂੰ ਸਾਨੂੰ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋ ਕੇ ਕਿਸਾਨਾਂ ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਨ ਦੀ, ਕਿਉਂਕਿ ਏਦਾਂ ਅੱਡੋ ਪਾੜ ਹੋ ਕੇ, ਬਾਕੀ ਇੱਕ ਪ੍ਰੋਫੈਸਰ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਨਹੀਂ, ਠੀਕ ਆ ਆਈਡੀਓਲੋਜੀ ਹੁੰਦੀ ਆ ਹਰੇਕ ਪਾਰਟੀ ਦੀ ਹੁੰਦੀ ਆ, ਪਰ ਅਸੀਂ ਉਹਨਾਂ ਕਿਸਾਨਾਂ ਲਈ ਇਕੱਠੇ ਤਾਂ ਹੋ ਸਕਦੇ ਹਾਂ ਸਟੇਟਾਂ ਦੇ ਵਿੱਚ, ਜਾਂ ਤੁਸੀਂ ਗੱਲ ਕਰਦੇ ਹੋ ਕਿ ਜੀ ਆਈਡੀਓਲੋਜੀ ਅਲੱਗ ਅਲੱਗ ਹੋ ਸਕਦੀ ਹੈ, ਜਿਹੜੇ ਕਿਸਾਨਾਂ ਤੋਂ ਅਸੀਂ ਵੋਟ ਮੰਗਦੇ ਹਾਂ ਜਾ ਕੇ, ਜਿਨ੍ਹਾਂ ਦੀਆਂ ਵੋਟਾਂ ਨਾਲ ਅਸੀਂ ਰਾਜ ਸੱਤਾ ਦੇ ਵਿੱਚ ਆਉਂਦੇ ਹਾਂ। ਨਹੀਂ ਨਹੀਂ, ਉਹਨਾਂ ਦਾ ਕਹਿਣ ਦਾ ਭਾਵ ਹੈ ਰਾਣਾ ਚਹਿਲ ਕਿ ਸਿਆਸੀ ਮੰਚ ਨਹੀਂ ਸਾਂਝਾ ਕਰ ਸਕਦੀਆਂ ਸਿਆਸੀ ਧਿਰਾਂ ਜਿਹੜੀਆਂ, ਉਹਦੀ ਗੱਲ ਕਰਦੇ ਪਿਓ, ਕਿਸਾਨਾਂ ਲਈ ਇਕੱਠੇ ਹੋ ਸਕਦੇ ਹੋ ਇਹ ਵੀ ਕਹਿ ਰਹੇ ਆ। ਸਿਆਸੀ ਮੰਚ, ਮੇਰੀ ਗੱਲ ਸੁਣੋ, ਚਲੋ ਜੰਤਰ ਮੰਤਰ ਦੀ ਗੱਲ ਆ, ਉੱਥੇ ਸਾਰੇ ਜਣੇ ਜਾ ਕੇ ਉੱਥੇ ਬਹਿਣ, ਕਿਸਾਨ ਗੱਲ ਕਰ ਰਿਹਾ ਵੀ ਅਸੀਂ ਤੁਹਾਨੂੰ ਮੰਚ ਨਹੀਂ ਦੇਣਾ ਉੱਥੇ ਬਹਿਣ ਨੂੰ, ਸਾਨੂੰ ਬਹਿ ਕੇ ਸੁਣੋ, ਉਹਨਾਂ ਨੂੰ ਸੁਣਨ, ਤਾਂ ਜੋ ਉਹਨਾਂ ਨੂੰ ਇੱਕ ਮੋਰਲ ਸਪੋਰਟ ਤਾਂ ਰਹਿੰਦੀ ਹੈ ਨਾ ਉੱਥੇ, ਜੇ ਅੱਜ ਰਾਹੁਲ ਜੀ ਗਏ ਆ ਉਹਦੇ ਨਾਲ, ਉਹਨਾਂ ਨੂੰ ਇੱਕ ਮੋਰਲ ਸਪੋਰਟ ਮਿਲੀ ਆ ਕਿ ਪੋਲੀਟੀਕਲ ਪਾਰਟੀ ਸਾਡੇ ਨਾਲ ਖੜੀਆਂ। ਠੀਕ ਠੀਕ ਹੈ ਠੀਕ ਹੈ, ਅਸ਼ੀਸ ਕਲੀਅਰ, ਅਕਾਲੀ ਦਲ ਵੈਲਕਮ ਕਰਦਾ ਇਹ ਧਿਰਾਂ ਜਿਹੜੀਆਂ ਉੱਥੇ ਗਈਆਂ ਕਿਸਾਨ ਸੰਸਦ ਦੇ ਵਿੱਚ ਰਾਹੁਲ ਗਾਂਧੀ ਤੇ ਹੋਰ ਸਾਰੇ? ਮੈਂ ਕੇਪੀ ਜੀ ਬੜੀ ਸਪਸ਼ਟ ਤੌਰ ਤੇ ਗੱਲ ਕਹਿਣਾ ਕਿ ਜਾਣਾ ਹਮਾਇਤ ਕਰਨੀ ਚੰਗੀ ਗੱਲ ਹੈ, ਸਾਰੇ ਕਿਸਾਨੀ ਦੀ ਗੱਲ ਕਰਨ ਇੱਕਜੁੱਟ ਹੋ ਕੇ ਗੱਲ ਕਰੀਏ ਚ ਕੋਈ ਬੁਰਾਈ ਨਹੀਂ, ਪਰ ਜਿੱਥੇ ਅਸੀਂ ਲੜਾਈ ਲੜ ਸਕਦੇ ਹਾਂ ਉਹ ਲੜਾਈ ਵੀ ਲੜੀਏ, ਲੜਾਈ ਅੱਜ ਸੰਸਦ ਦੇ ਅੰਦਰ ਲੜਨ ਦੀ ਲੋੜ ਸੀ, ਲੜਾਈ ਜਦੋਂ ਰਾਜ ਸਭਾ ਦੇ ਵਿੱਚ ਬਿੱਲ ਲਿਆਂਦਾ ਸੀ, ਜਿੱਦਾਂ ਮੈਂ ਕਿਹਾ ਕਿ UPA ਦੇ ਮੈਂਬਰ NDA ਤੋਂ ਵੱਧ ਸੀ, ਉੱਥੇ ਵਿਪ ਜਾਰੀ ਕਰਕੇ ਉਹਦੀ ਵੋਟ ਡਿਵੀਜ਼ਨ ਕਰਾਉਣੀ ਚਾਹੀਦੀ ਸੀ, ਸੋ ਲੜਾਈ ਨੂੰ ਸਹੀ ਤਰੀਕੇ ਦੇ ਨਾਲ ਲੜੀਏ, ਰਾਸ਼ਟਰਪਤੀ ਕੋਲ ਜੇ ਜਾਣਾ ਉੱਥੇ ਚੱਲੋ, ਸੋ ਕਿਸਾਨਾਂ ਦੇ ਨਾਲ ਆਪਾਂ ਕਿਸਾਨ ਇੱਕ ਉੱਥੇ ਲਾ ਰਹੇ ਨੇ, ਸੰਸਦ ਲਾ ਰਹੇ ਨੇ, ਆਪਾਂ ਉਹਨਾਂ ਦੇ ਨਾਲ ਸੋਲੀਡੈਰਿਟੀ ਦਿਖਾ ਰਹੇ ਹਾਂ, ਉਹ ਚੰਗੀ ਗੱਲ ਹੈ, ਠੀਕ ਹੈ, ਪਰ ਜੇ ਉਹਨਾਂ ਦੀ ਆਪਾਂ ਕੁਝ ਪ੍ਰੋਡਕਟਿਵ ਕਰ ਸਕਦੇ ਹਾਂ, ਉਹ ਪ੍ਰੋਡਕਟਿਵ ਕਰਕੇ ਦਿਖਾਈਏ, ਉਹ ਜ਼ਿਆਦਾ ਚੰਗੀ ਗੱਲ ਹੋਊਗੀ। ਜਿੱਦਾਂ ਕਿਸਾਨ ਜਥੇਬੰਦੀਆਂ ਨੇ ਬਹੁਤ ਕਲੀਅਰ ਕੀਤਾ ਕਿ ਸਾਡੀ ਨੁਮਾਇੰਦੇ ਸਾਡੀ ਆਵਾਜ਼ ਸੰਸਦ ਦੇ ਵਿੱਚ ਜਾ ਕੇ ਚੱਕੋ, ਕਿਉਂਕਿ ਉੱਥੇ ਤੁਹਾਨੂੰ ਚੁਣ ਕੇ ਭੇਜਿਆ, ਸੋ ਆਪਾਂ ਉਹ ਕੰਮ ਕਰੀਏ ਜਿੱਥੇ ਕੋਈ ਫਾਇਦਾ ਹੋਵੇ। ਡਟ ਕਰਕੇ ਇੱਕ ਆਖਰੀ ਲਾਈਨ ਦੇ ਵਿੱਚ ਮੈਂ ਤੁਹਾਡੇ ਤੋਂ ਜਵਾਬ ਚਾਹੀਦਾ ਕਿ ਸੰਸਦ ਦੇ ਬਾਹਰ ਹਾਲ ਨਹੀਂ ਨਿਕਲਣਾ, ਸੰਸਦ ਦੇ ਅੰਦਰ ਨਿਕਲਣਾ? ਡਟ ਕਰ, ਦੋਨੇ ਪਾਸੇ ਨਿਕਲਣਾ, ਸੰਸਦ ਦੇ ਬਾਹਰ ਵੀ ਲੜਾਈ ਕਰਨੀ ਪੈਣੀ ਹੈ, ਅੰਦਰ ਵੀ ਕਰਨੀ ਪੈਣੀ ਹੈ, ਅੰਦਰ ਦਾ ਹੱਲ ਵੱਡਾ ਨਹੀਂ ਨਿਕਲਣਾ, ਉਹਦਾ ਕਾਰਨ ਇਹ ਹੈ ਅੰਦਰ ਇੱਕ ਪ੍ਰੈਸ਼ਰ ਬਣੇਗਾ, ਪਰ ਹੱਲ ਬਾਹਰੋਂ ਨਿਕਲੇਗਾ। ਹੁਣ ਦੇਸ਼ ਦੀ ਹਾਲਤ ਇਹ ਆ ਗਈ ਹੈ ਕਿ ਸੰਸਦ ਦੇ ਬਾਹਰ ਜਿਹੜੀ ਲੜਾਈ ਹੈ ਉਹ ਜ਼ਿਆਦਾ ਜ਼ਰੂਰੀ ਹੋ ਗਈ ਹੈ। ਸੜਕ ਤੇ ਹੱਲ ਨਿਕਲੂਗਾ? ਡਟ ਕਰ, ਸੜਕ ਤੇ ਹੱਲ ਨਿਕਲੂਗਾ? ਤੁਸੀਂ ਇਹ ਕਹਿਣਾ ਚਾਹ ਰਹੇ ਹੋ ਸੰਸਦ 'ਚ ਨਹੀਂ, ਸੜਕ ਤੇ ਹੱਲ ਨਿਕਲੂਗਾ? ਹਾਂਜੀ, ਸੜਕ ਤੇ ਹੱਲ ਨਿਕਲੂਗਾ, ਸੰਸਦ 'ਚ ਨਹੀਂ ਨਿਕਲੂਗਾ? ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਨਹੀਂ, ਉਹ ਤਾਂ ਸਾਹਮਣੇ ਦਿਖਦਾ, ਜੇ ਸੰਸਦ ਦੇ ਵਿੱਚ ਤੁਸੀਂ ਗੱਲ ਹੀ ਨਹੀਂ, ਕੋਈ ਵੀ ਗੱਲ ਆ ਜੇ ਤੁਸੀਂ ਬਿੱਲ ਪਾਸ ਕਰਤੇ, ਹੋਰ ਤੁਸੀਂ ਕਹੀ ਜਾਂਦੇ ਹੋ ਤਾਂ ਜੀ ਸਾਨੂੰ ਸੰਸਦ ਚੱਲਣ ਨਹੀਂ ਦਿੰਦੇ, ਗੱਲ ਤਾਂ ਤੁਸੀਂ ਇਹ ਕਹਿੰਦੇ ਹੋ, ਗੱਲ ਤੁਸੀਂ ਸੁਣਦੇ ਨਹੀਂ ਉਸ ਇਸ਼ੂ ਤੇ, ਉੱਥੇ ਚਰਚਾ ਨਹੀਂ ਕਰਦੇ, ਤੇ ਸੰਸਦ ਦਾ ਤਾਂ ਇਹ ਹਾਲ ਆਪਾਂ ਨੂੰ ਪਤਾ ਹੀ ਆ, ਪਹਿਲਾਂ ਕਿਹੜਾ ਸੰਸਦ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਸੀ ਵੀ ਵਿਦ ਯੂ ਰਿਗਾਰਡ, ਕਿਉਂਕਿ ਦੁਨੀਆਂ ਦੇ ਵਿੱਚ ਜਦ ਬਦਲਾਅ ਆਏ ਨੇ ਉਦੋਂ ਰਾਜ ਦੇ ਸੰਸਦ ਦੇ ਵਿੱਚ ਬਦਲਾਅ ਨਹੀਂ ਆਏ, ਉਹਨੇ ਸੰਸਦ ਨੂੰ ਬਦਲਿਆ ਗਿਆ। ਚਲੋ, ਸੋ ਇਹ ਪੋਲੀਟੀਕਲ ਪਾਰਟੀਆਂ ਸੰਸਦ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਕਿਸਾਨਾਂ ਨੇ ਕਹਿਤਾ ਵੀ ਕੋਈ ਨਹੀਂ ਜੇ ਫਿਰ ਸਾਡੀ ਗੱਲ ਨਹੀਂ ਸੁਣੇਗੀ, ਜਿਹੜੀ ਸੰਸਦ ਕਹਿੰਦੀ ਹੈ ਕਿ ਅਸੀਂ ਜੀ ਆਪਣੀ ਤਾਕਤ ਦੇ ਸਹਾਰੇ ਕਰ ਸਕਦੇ ਹਾਂ, ਉਹ ਕਹਿੰਦੇ ਅਸੀਂ ਫਿਰ ਤੁਹਾਡੀ ਤਾਕਤ ਲੈ ਲਾਂਗੇ। ਇਹ ਤਾਂ ਕੋਈ ਗੱਲ ਅੱਜ ਦੀ ਨਹੀਂ, ਇਹ ਤਾਂ ਪੁਰਾਣੇ ਸਾਡੇ ਗ੍ਰੰਥਾਂ 'ਚ ਵੀ ਲਿਖੀ ਹੋਈ ਹੈ ਵੀ ਜਦ ਰਾਜ ਦਾ
चलो बहुत धन्यवाद डॉक्टर गर्ग तुहाडा, मिस्टर सरीन तुहाडा बहुत धन्यवाद, राणा चहल तुहाडा बहुत धन्यवाद ते मिस्टर क्लेयर तुहाडा बहुत धन्यवाद। असी इन्हां सारे पैनलिस्ट नूं सवाल कीते आ जां सवालां दे विचाले एक जिहड़ी गल आ ओह साफ निखर के सामने आई है कि पोलिटिकल मूवमेंट आ जिहड़ी लांच होण दी तैयारी हो चुकी है ते ओह पोलिटिकल मूवमेंट आ जिहड़ी ओह किसानां दे हित विच किन्नी होऊगी, किसानां दे हक विच किन्नी होऊगी जां आपदी सरकार बनाउण लई पोलिटिकल मूवमेंट होऊगी, इह सवाल भविख दी गोद विच पिया होया। पर जिवें डॉक्टर गर्ग ने अखीर विच किहा कि सड़क ते जिहड़ा प्रोटेस्ट है संघर्ष है जिहड़ा ओह इस वक्त ज़्यादा जरूरी हैगा ते सरकार इस संघर्ष नूं देखते हुए ਕਿਹੜਾ ਦਬਾਅ ਮੰਨਦੀ ਹੈ ਜਾਂ ਆਪਦਾ ਫੈਸਲਾ ਬਦਲਦੀ ਹੈ ਇਹ ਵੀ ਭਵਿੱਖ ਦੀ ਗੋਦ ਵਿੱਚ ਪਿਆ ਹੋਇਆ। ਇਸ ਕਰਕੇ ਸਵਾਲ ਅਸੀਂ ਲਗਾਤਾਰ ਪੁੱਛਦੇ ਪਏ ਹਾਂ ਕਿਸਾਨਾਂ ਦੇ ਮਾਮਲੇ 'ਤੇ ਕੌਣ ਸੰਜੀਦਾ, ਵਿਰੋਧੀ ਧਿਰਾਂ ਜਾਂ ਕੇਂਦਰ ਸਰਕਾਰ ਜਾਂ ਕਿਸਾਨਾਂ ਨੂੰ ਪਤਾ ਹੈ ਕਿ ਇਹ ਸਾਰੀਆਂ ਧਿਰਾਂ ਕਰ ਕੀ ਰਹੀਆਂ। ਇਹ ਸਾਰੇ ਸਵਾਲ ਭਵਿੱਖ ਦੀ ਗੋਦ ਵਿੱਚ ਪਏ ਆ, ਇਹ ਸਵਾਲ ਲਗਾਤਾਰ ਪੁੱਛੇ ਜਾਣਗੇ, ਲਗਾਤਾਰ ਡਿਬੇਟ ਸੁਣ ਕੇ ਕਰਦੇ ਰਹਾਂਗੇ। ਬਹੁਤ ਧੰਨਵਾਦ।